शावानी गिरदारी लाल साडे विकरे नी कदे अग लेने आएगी साडे विकरे नी कदे अग लेने आएगी चपड़ी बगा के मारांगे नी तेरा तपदा सीना तारांगे नी तेरा तपदा सीना छड़िया बन्नी नी देखदे हुंदे पुत्त ए ता कुड़ी कतरी नू अखां नाल ही अंदर लंघा जांदे ने असो नी असो बुढ़िए तह जाने आ मैं तो थोड़ी जी वड्डी हूं मैं तेनू बुढ़ी दी दिया वे ना ना तू ता अस्तीर अर्गी पई है नावा जुत्ते ओए जुत्ती लाली तो तेरे पैर मच जानगे फिर तेनू भी ट्रक दे नाल चक्कड़ा पै जाना वा जे तेनू मैं चक लिया फिर लोग कहणगे चक ली रब दा नाम लेके रन मदरो जी टुट पैणे आ संग नहीं आउंदे तेनू गल्ला करदी आ संग दी आ अंदरों तो मेरी गल सुन के सूरजमुखी अंगू खिड़गी संग दी ता आए तेरे नाल दी ए कौन है मेरी भतीजी भागो है भागो ए ता जमे गल गल अर्गी आ तू तो बुढ़िए दे पैर अर्गी भी है नी ते मर जाने नजर ना ला दी मेरी भतीजी नू के मैं अखां गड्डियां ने सदाई जे ने कुड़ी ते करदा की है भोक जा की कहा तेरी मां दा सिर जड़ी जम के धरगी बिजू हां चक्का बड़ा तामा जामा ते हो जा पिंड नू डंडी तू तो गुस्सा ही कर गया गिरधारी मैं तो एवें सुभाई के बोलता है बोला दस मैनू जो मर्जी कही चल मेरी बीबी नू कुछ ना बोली हां जाना मर जाना अब फाड़ कुड़े मेरे सिर ते रख दफे बेबे आसो चाची दे दिमाग च कूड़ा भरया तू दा गुस्सा ना करी किथे चलिया गरदारी तेरी भैण दी नाल नाल फेरी लैण चलिया ओ काका ओ दिन डुब्बा जदों घोड़ी चढ़िया कुब्बा कोई ना कह ला पुत ओ रिश्ते तक दण मेनू इन्ने आउणे आ मैं तां बौंदल जाणा वी केड़ी छड्डा केड़ी व्यावां एवें नी जट नू गरदारी लाल कहदे भोले बंदियां दी अलड़ पाकी सगी दे नाल ही जहान चलदा भोले बंदियां दी अलड़ पाकी सगी दे नाल ही जहान चलदा आ पुछदी फिरदी अंबर नू धरती अगलती करती केड़ी भारी लाल बल्ले नी गिरधारी लाल शावानी गिरधारी लाल बल्ले नी गिरधारी लाल शावानी गिरधारी लाल जेनू दुनिया मजाकां ना नवाज दिया फुल्लां नू सिखाउंदा टैकणा जेनू दुनिया मजाकां ना नवाज दिया फुल्लां नू सिखाउंदा टैकणा आ फिरदा गलियां विच मंडरौंदा नचदा गाउंदा लाऊ उडारी लाल बल्ले नी गिरधारी लाल शावानी गिरधारी लाल ਖਾਲਸ ਜਈਆਂ ਦੇ ਕੋਲੇ ਬੈਠ ਕੇ ਜੀ ਮੌਲਾ ਵੀ ਵਜਾਉਂਦਾ ਤਾਣੀਆਂ ਰੂਹਾਂ ਖਾਲਸ ਜਈਆਂ ਦੇ ਕੋਲੇ ਬੈਠ ਕੇ ਉਹ ਮੌਲਾ ਵੀ ਵਜਾਉਂਦਾ ਤਾਣੀਆਂ ਹੋ ਲੈ ਕੇ ਤੁਰਿਆ ਆਸਰਾ ਰੱਬ ਦਾ ਕਿੰਨਾ ਫੱਪਦਾ ਨੀ ਸਵਾਰੀ ਲਾਲ ਬੱਲੇ ਨੀ ਗਿਰਧਾਰੀ ਲਾਲ ਸ਼ਾਵਾਨੀ ਗਿਰਧਾਰੀ ਲਾਲ ਦੇਖੋ ਦਿਲਾਂ ਦੀ ਅਨੋਖੀ ਖੂਬਸੂਰਤੀ ਹੈ ਪੌਣਾ ਵਿੱਚ ਹਾਸੇ ਘੋਲਦੀ
देखो दिलां दी अनोखी खूबसूरती है पौणा विच हासे कोल दी ओ वैसे हलका हलका डरदा पर गल करदा बड़ी करारी लाल ओए होए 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 किड्डा रूप चढ़िया क्यों के मजनू नु मारना है शर्म कर ला कोड़िया व्याही वरी है होशे ही अच्छा जी माफ कर दे भाभी ऊ है तू तबाही हो हल्ले नी गिरदारी लाल शावानी गिरदारी लाल हल्ले नी गिरदारी लाल शावानी गिरदारी लाल ਸਾਦਿਆਂ ਨੂੰ ਮਿਲੇ ਮਹਾਰਾਜ ਕੀ ਦਿਲਾਂ ਦੇ ਇਹ ਤਾਂ ਬਾਦਸ਼ਾਹ ਹੁੰਦੇ ਸਿੱਧੇ ਸਾਦਿਆਂ ਨੂੰ ਮਿਲੇ ਮਹਾਰਾਜ ਕੀ ਦਿਲਾਂ ਦੇ ਇਹ ਤਾਂ ਬਾਦਸ਼ਾਹ ਹੁੰਦੇ ਫੇਰ ਦੇਖੀ ਬਖਸ਼ਿਸ਼ ਦਾ ਨੀ ਵਰਦਾ ਨਾਲੇ ਕਰਦਾ ਸ਼ਾਹ ਸਵਾਰੀ ਲਾਲ ਥੱਲੇ ਨੀ ਗਿਰਦਾਰੀ ਲਾਲ ਸ਼ਾਵਾਨੀ ਗਿਰਦਾਰੀ ਲਾਲ ਥੱਲੇ ਨੀ ਗਿਰਦਾਰੀ ਲਾਲ ਸ਼ਾਵਾਨੀ ਗਿਰਦਾਰੀ ਲਾਲ ਕੀ ਮੰਗਿਆ ਬਾਬਾ ਜੀ ਤੋਂ ਬੇਬੇ ਕੁਛ ਨੀ ਕਿਉਂ ਉਹ ਸਾਰੇ ਤਾਂ ਕਹਿੰਦੇ ਆ ਵੀ ਬਾਬਾ ਜਾਣੀ ਜਾਣਾ ਫਿਰ ਮੰਗਣ ਦਾ ਕੀ ਫਾਇਦਾ ਨਾਲੇ ਪਹਿਲਾਂ ਇੰਨੀ ਵਾਰੀ ਮੰਗਿਆ ਵੀ ਮੇਰੀ ਬੇਬੇ ਮੋੜ ਦੇ ਲੋਕ ਕਹਿੰਦੇ ਮਰੇ ਹੋਏ ਮੁੜਦੇ ਨੀ ਫਿਰ ਤੂੰ ਮੈਨੂੰ ਪਾਲਦਾ ਕਿਉਂ ਰਹਿਣਾ ਪੁੱਤ ਉਹ ਬੀਬੀ ਜਿਉਂਦੇ ਮੈਨੂੰ ਤੰਗ ਬਹੁਤ ਕਰਦੇ ਆ ਤੇਰੇ ਬਿਨਾਂ ਨਾ ਜੀ ਜਿਹਾ ਹੀ ਲੱਗਦਾ ਮੇਰਾ ਪਰ ਪੁੱਤ ਮੈਂ ਤਾਂ ਇਸ ਜਹਾਨ ਤੇ ਹੈ ਹੀ ਨੀ ਲੈ ਤੂੰ ਤਾਂ ਮੇਰੇ ਦਿਲ ਚ ਬੀਬੀ ਮੇਰੇ ਦਿਮਾਗ ਚ ਸਾਰੇ ਕਿਤੇ ਦਾ ਤੂੰ ਹੈ ਉਹ ਗਿਰਦਾਰੀ ਲੈ ਬੀਬੀ ਹੁਣ ਤੂੰ ਵੀ ਮੈਨੂੰ ਗਿਰਦਾਰੀ ਕਹਿਣ ਲੱਗ ਗਈ ਉਹ ਤੇਰਾ ਤਾਂ ਮੈਂ ਮੱਗਰ ਹੈ ਮੱਗਰ ਸਿੰਘ ਸੰਧੂ ਗਿਰਦਾਰੀ ਹਾਂ ਉਹ ਕੀ ਮੰਤਰ ਜੇ ਪੜੀ ਜਾਂਦਾ ਸੀ ਖੜਾ ਗੁਰੂ ਘਰ ਦੀ ਸੇਵਾ ਮੇਰੇ ਨਾਲ ਲਿਖੇ ਬਾਬਾ ਜੀ ਨੇ ਘਰੇ ਜਾ ਕੇ ਕੰਮ ਧੰਦਾ ਕਰ ਸਾਰਾ ਕੁ ਬਾਬਾ ਜੀ ਨੇ ਤੇਰੇ ਨਾਲ ਹੀ ਲਿਖਤਾ ਜੇਠੂ ਬਾਈ ਸੇਵਾ ਤੀਵੀਂ ਨਿਆਣੇ ਓਏ ਮੱਥਾ ਤਾਂ ਟੇਕ ਜਾ ਜਾਂਦਾ ਹੋਇਆ ਵਾਹਿਗੁਰੂ ਬਾਬਾ ਜੀ ਨੂੰ ਕਿਹਾ ਸੀ ਸਾਈਕਲ ਨਹੀਂ ਟੇਕਦਾ ਬਾਬਾ ਜੀ ਸਾਡੇ ਵਾਲੇ ਸਿਧਰੇ ਨੂੰ ਸਮਾਤ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਓ ਬਾਪੂ ਸਿੰਘ ਜੀ ਕਿੱਧਰੋਂ ਆ ਰਹੇ ਹੋ ਬੁੱਲੇ ਲੁੱਟ ਕੇ ਲੱਗਦਿਆ ਬੁੱਲਿਆਂ ਦੇ ਆ ਤੇਰੀਆਂ ਕਰਤੂਤਾਂ ਦੇ ਉਲਾਂਬਿਆਂ ਦਾ ਟੋਕਰਾ ਲੈ ਕੇ ਆਇਆ ਉਹ ਅੱਛਾ ਜੀ ਕਿੱਥੇ ਟੋਕਰਾ ਆ ਠੀਕਰੇ ਚ ਗੱਲ ਸੁਣੋ ਤੂੰ ਪਿੰਡ ਦੀਆਂ ਨੂਹਾਂ ਨਾਲ ਹੀ ਫੇਰੇ ਲੈਣ ਨੂੰ ਤੱਤਾ ਹੋਇਆ ਫਿਰਦਾ ਓ ਬਾਪੂ ਮੈਂ ਤਾਂ ਜਦੋਂ ਕੋਈ ਤੀਵੀਂ ਜਾਂ ਕੁੜੀ ਕਤਰੀ ਦੇਖਦਾ ਨਾ ਮੇਰੇ ਅੰਦਰ ਝਗਿਆੜੇ ਨਿਕਲਣ ਲੱਗ ਜਾਂਦੇ ਨੇ ਮੇਰੇ ਅੰਦਰ ਦੀ ਗੱਲ ਆ ਮੂੰਹ ਤੇ ਆ ਜਾਂਦੀ ਆ ਆ ਜਿਹੜਾ ਅੰਦਰਲਾ ਮੂੰਹ ਤੇ ਆਉਂਦਾ ਨਾ ਇਹ ਪਾਲਦਾ ਪਿਆ ਅੱਛਾ ਜੀ ਬਾਹਰ ਅੰਦਰ ਇਹ ਜੀ ਗੱਲ ਬੋਚ ਕੇ ਕਰਿਆ ਕਰ ਜਦੋਂ ਵਿਆਹ ਹੋ ਗਿਆ ਫਿਰ ਸਭ ਠੀਕ ਹੋ ਜੂ ਬਾਪੂ ਜੀ ਫਿਰ ਕਰਾ ਦੋ ਮੇਰਾ ਵਿਆਹ ਓਏ ਪੁੱਤ ਮੇਰਿਆ ਸਾਗ ਤਾਂ ਤੈਨੂੰ ਆਲਾ ਤਵਾਲਾ ਹੁੰਦੇ ਸੀ ਤੂੰ ਹੀ ਨਹੀਂ ਪੈਰ ਲਾਏ ਆ ਜਾ ਐਡਾ ਵੱਡਾ ਟੱਬਰ ਹੈ ਮੇਰਾ ਫਿਰ ਵੀ ਮੰਜਾ ਮੇਰਾ ਦਰਾਂ ਚ ਤੇਰਾ ਦਰਾਂ ਚ ਬਾਪੂ ਮੇਰਾ ਉਹ ਕੋਠੇ ਤੇ ਜੇ ਤੇਰਾ ਵਿਆਹ ਨਾ ਹੋਇਆ ਨਾ ਤੇਰਾ ਮੰਜਾ ਨਾ ਕੋਠੇ ਤੇ ਨਾ ਦਰਾਂ ਚ ਬਾਪੂ ਬੀਹੀ ਚ ਨਹੀਂ ਮੈਂ ਤੁਪਾ ਹੋਇਆ ਕਰਨਾ ਸਾਲੀ ਕਤੀੜ ਮੂੰਹ ਚੜ ਜਾ ਕਰੂਗੀ ਮੇਰਾ ਚਾਚਾ ਕਈ ਵੇਲੀ ਹੈ ਉਹ ਭੋਲੇ ਬਾਦਸ਼ਾਹ ਜਿਹੜੇ ਤੇਰੇ ਵਰਗਿਆਂ ਦੇ ਮਨਾਂ ਚ ਭੋਰਾ ਮੈਲ ਨਹੀਂ ਹੁੰਦੀ ਲੋਕ ਉਹਨਾਂ ਨੂੰ ਮਿੱਟੀ ਚ ਰੋਲ ਕੇ ਰੱਖ ਦਿੰਦੇ ਨੇ ਇਹਦੇ ਲਈ ਬਾਪੂ ਫਿਰ ਕੀ ਕੀਤਾ ਜਾਵੇ ਆਪਣੇ ਵੱਲ ਧਿਆਨ ਦੇ ਹੈ ਮੈਂ ਮਤਬਲ ਖੋਰਿਆਂ ਪਿੱਛੇ ਲੱਗ ਕੇ ਸਾਰਾ ਦਿਨ ਹਬੜ ਹਬੜ ਕਰਦਾ ਫਿਰਦਾ ਰਹਿਣਾ ਚਾਚਾ ਹਾਂ ਨਿੰਦੋ ਆਇਆ ਆ ਦੇਖੋ ਕੀ ਲਿਖਿਆ ਚਾਚਾ ਚਾਚੀ ਤਾਇਆ ਤਾਈ ਹੁਣ ਚਾਚੇ ਹੁਣ ਛੜੇ ਅੱਗੇ ਕੀ ਲਿਖਿਆ ਛੜੇ ਅੱਗੇ ਲਿਖ ਭਾਗਾਂ ਵਾਲੀ ਅੱਛਾ ਜੀ ਹਾਂ ਉਹ ਛੜੇ ਤਾਂ ਰੱਬ ਦੇ ਲਾਡਲੇ ਹੁੰਦੇ ਆ ਲਾਡਲੇ ਜਿਹੜੀ ਛੜੇ ਨੂੰ ਮਿਲੂਗੀ ਉਹ ਤਾਂ ਭਾਗਾਂ ਵਾਲੀ ਹੋਊਗੀ ਕਿਉਂ ਮੈਂ ਕਿਹਾ ਜੀ ਪੈਰੀ ਪੈਣੀ ਆ ਜੇਠ ਜੀ ਆ ਦੇਖ ਲੈ ਬਾਪੂ ਜੀਤੋ ਭਾਬੀ ਮੈਨੂੰ ਟਿੱਚਰਾਂ ਕਰਦੀ ਆ ਉਹ ਚੱਲ ਕੋਈ ਨਾ ਛੋਟੀ ਦਿੱਤਾ
सिर पलोस के सीस दिया कर जीतो नू वे दे निका निकी तेरी जान चढ़े। मैं तो सोच रखा भी जे मेरा मुंडा होया अपने मुंडे दी साली दा साक बड़े भाई नू करा दू। मैं रूड़िया तू तो पैर तो तो के पिया कर मेरे देवर से जे जीतो नू ना ना कर दा ना ता तेनू ता भंग पीने नू किसे ने बकरी नाल नहीं व्याहना सी। हां करफड गल काका वाली ओ छड़े ता नजारे लेंदे रे नजारे। ओए ता सब मन समझाउण ती आ बातां ने करदारी लाल जी छड़े बंदे दा गोती दे चुच्ची पा के ओनू कही जानगे लाने दार नी है दस तेरे पास ते की लेके आवा चूड़ियां जा परांदी। अच्छा चल बैठ जा। अच्छा कोई आउंदे नहीं। ओ जगर भाई छड़े बंदे दा शराब बहुत पड़ा हुंदा जे किते मैं उत्ते नु मुंह करके शर्त ना बोल वे रब्बा सारे जहान दी शराब होके पानी अर्गी कर दे तू दा कोठे दे चढ़ चढ़ ले रहा मारेगा। हम अगर सिया ओ पुता शराब दा दे ही दे आप दा सारी उम्र झोल सके हुण मंजे नु लग गया ਸਾਡੀ ਬੜੀ ਇੱਦਾਂ ਸ਼ਾਬਾਸ਼ ਕੜਕੀ ਲੱਗ ਜਾ ਕਰੋ ਝੱਜੂ ਪਾਉਣ ਉਹ ਕਦੇ ਰੱਬ ਦਾ ਨਾਂ ਵੀ ਲੈ ਲਿਆ ਕਰੋ ਤੂੰ ਖੇਤ ਨਹੀਂ ਗਿਆ। ਮੈਂ ਤਾਂ ਚੱਲਿਆ ਸੀ ਬਾਈ ਬਸ ਲੀੜੇ ਜੇ ਬਦਲਣ ਆ ਗਿਆ ਸੀ ਆਹ ਘਰਦਿਆਂ ਦੀਆਂ ਖੇਲਾਂ ਹੀ ਨਹੀਂ ਮੁੱਕਦੀਆਂ। ਲੀੜੇ ਬਦਲਣੇ ਨੇ ਵੱਡੇ ਰਾਂਝੇ ਨੇ ਉਹ ਸਿੱਧਾ ਖੇਤ ਜਾਈ ਕਿਤੇ ਰਾਜ ਪਿੰਡਾਂ ਦਾ ਗੋਲ ਪੋਣਾ ਨਾ ਕਰੀ ਜਾਈ। ਧਾਕੇ ਦੀ ਮਲਮਲ ਪਸ਼ਮੀਨਾ ਦਾ ਸ਼ਾਲ ਧਾਕੇ ਦੀ ਮਲਮਲ ਪਸ਼ਮੀਨਾ ਦਾ ਸ਼ਾਲ ਬਸ ਲੋਕਾਂ ਦੀਆਂ ਜਨਾਨੀਆਂ ਦੀ ਸੇਵਾ ਕਰੀ ਆਪ ਦੀ ਨਾ ਲਿਆਈ। ਨਾ ਮੈਂ ਹੁਣ ਕਿਸੇ ਦੀ ਧੱਕੇ ਨਾ ਚੱਕ ਲਿਆਵਾਂ ਮੈਂ ਕਰਾਨੀ ਨਾ ਤੇਰਾ ਸਾਗ ਪਰ ਤੈਨੂੰ ਮੇਰੇ ਨਾਲ 12 ਡਿਟੀ ਖੇਡਣੀ ਪਊ। 12 ਡਿਟੀ ਨਾ ਕੁਸੋਰ ਮਰਨਾ ਤੇਰਾ ਨਾ 12 ਡਿਟੀ ਖੇਡ ਕੇ ਨਾਲੇ ਤੇਰਾ ਨਿਆਣਾ ਤੇ ਸਮਾਨ ਵੀ ਅੱਜੇ ਚੱਕਿਆ ਅੱਜ ਤੋਂ ਬਾਅਦ ਮਤਲਬ ਪ੍ਰੈਸ ਲੋਕਾਂ ਦੇ ਕੰਮ ਨਹੀਂ ਕਰਨੇ ਮੈਂ। ਛੜਾ ਹੈ ਛੜਾ ਹੀ ਮਰੇਗਾ ਲਾ ਛੜੇਗਾ ਘੱਟ ਲੱਕੜਾਂ ਜੋ ਵੱਜਦੇ ਆ ਬਿੱਜੂ ਆ ਭਰਜਾਈ ਤੂੰ ਵੀ ਆ ਲੈ ਆ ਫੜ ਆ ਜਾ ਵੀ ਅਈਆ ਬੇਗਰਦਾਰੀ ਆ ਚਰਨੋ ਕੀ ਕਣਕ ਦੀ ਬੋਰੀ ਉਤਾਰਿਆ ਚੱਕੀ ਨਾ ਭਾਈ ਪੂਰਾ ਜਵਾਬ ਹੈ ਨਾ ਮੈਂ ਤੁਹਾਡਾ ਗੁੱਲਾ ਰੱਖਿਆ ਨਾਲੇ ਕੰਮ ਕਰਾਉਣ ਤੋਂ ਬਾਅਦ ਤੂੰ ਪੁੱਠਾ ਬੋਲਦੀ ਐ। ਨਾ ਤੈਨੂੰ ਸਿੱਧਾ ਕਿਹੜਾ ਬੋਲਦਾ ਵੇ ਮੇਰਾ ਬਾਪੂ ਬੋਲਦਾ ਮੇਰੀ ਬੀਬੀ ਬੋਲਦੀ ਆ ਨਾਲੇ ਬੋਲਿਆ ਕਰੂਗੀ ਮੇਰੀ ਬਹੂ। ਲੈ ਵੇ ਰੱਖਿਆ ਸਿਆਣੇ ਪੁੱਤ ਜਵਾਬ ਨਹੀਂ ਦਿੰਦੇ ਹੁੰਦੇ ਫਿਰ ਆਪਦੇ ਤੋਤੀ ਤੋਂ ਰਖਾ ਲਾ। ਉਹ ਤੋਤੀ ਨਹੀਂ ਗੁਰਮੇਲ ਆ ਮੇਰੇ ਮੁੰਡੇ ਦਾ ਨਾਮ। ਉਹ ਤੋਤੀ ਦੀ ਅੰਮੀ ਤੋਤੀ ਦੀ ਅੰਮੀ ਤੋਤੀ ਦੀ ਅੰਮੀ ਤੋਤੀ ਕੀ ਤੋਤੀ ਤੋਤੀ ਲਾਈ ਆ ਗਾਹਾਂ ਤੋਤੀ ਦੇ ਸੱਪ ਲੜ ਗਿਆ। ਹਾਂ ਤੋਤੀ ਦੇ ਸੱਪ ਲੜ ਗਿਆ ਤੋਤੀ ਪਾਈ ਨੂੰ ਨਹੀਂ ਮੈਂ ਮਰ ਜਾ ਕਿੱਡੀ ਕਾਲੀ ਜਵਾਨ ਹੈ ਨਹੀਂ ਇਹਦੀ ਬੂ ਮੈਂ ਮਰ ਗਈ ਪੱਟੇ ਗਏ ਪੈ ਲੋਕੋ ਮੈਂ ਚੱਲ ਲੋ ਖੇਤ ਤੇ। ਓ ਕੀੜਾ ਹੀ ਕੀੜਾ ਨਹੀਂ ਨਹੀਂ ਕੀੜਾ ਨਹੀਂ ਮੈਂ ਆਪ ਵੇਖਿਆ ਸੱਪ ਹੀ। ਤੇਰੀ ਭੈਣ ਦਾ ਮੰਜਾ ਸੀ ਉਹ ਸੱਪ ਤਾਂ ਮੈਨੂੰ ਵੀ ਪਤਾ ਪਰ ਇਹ ਤਾਂ ਕਹੀਦਾ ਨਹੀਂ ਹੁੰਦਾ ਬੰਦਾ ਦਹਿਲ ਕੇ ਮਰ ਜਾਂਦਾ ਸੁਰਮਿਆਂ। ਓ ਕੀੜਾ ਹੀ ਕੀੜਾ ਕੀੜਾ ਸੱਪ ਨਹੀਂ ਸੀ ਓ ਸੱਪ ਨੂੰ ਸੱਪ ਲੜੂ ਦੱਸੋ ਵਿਉ ਕਿਨੂੰ ਚੜੂ। ਸ਼ੁਕਰ ਆ ਭਰਾਵਾ ਮੈਂ ਬਚ ਗਿਆ ਪਹਿਲਾਂ ਤਾਂ ਮੈਂ ਗਿਆ ਪਤਾ ਨਹੀਂ ਤਾਂ ਤੋਤੀ ਦੇ ਪਿੰਡੇ ਦੀ ਮੁਸਕ ਚੜ ਗਈ ਪਤਾ ਨਹੀਂ ਸੱਪ ਦੀ ਜ਼ਹਿਰ ਮੈਨੂੰ ਛੱਡਿਆ। ਉਹ ਬਾਂਸ ਛੱਡਿਆ ਨਹੀਂ ਗੱਡਿਆ ਜਾਂਦਾ ਆ ਬਾਪੂ। ਹਾਂ ਮੈਨੂੰ ਉਹਨਾਂ ਨੇ ਬਾਂਸ ਕਿਉਂ ਕਿਹਾ? ਓਏ ਪੁੱਤ ਲੋਕ ਤਾਂ ਕਮਲੇ ਆ ਉਹ ਸੋਚਦੇ ਆ ਬਈ ਬਾਂਸ ਅੰਦਰੋਂ ਖੋਖਲਾ ਹੁੰਦਾ ਤੇ ਉਹਦੀ ਲੱਕੜ ਵੀ ਘਟਿਆ ਹੁੰਦੀ ਹੈ ਉਹਨਾਂ ਨੂੰ ਕੋਈ ਪੁੱਛੇ ਬਈ ਬੰਸਰੀ ਵੀ ਤਾਂ ਬਾਂਸ ਤੋਂ ਹੀ ਬਣਦੀ ਹੈ। ਬਾਪੂ ਮੇਰਾ ਜੀ ਕਰਦਾ ਮੈਂ ਬਾਂਸਰੀ ਬਣ ਕੇ ਆਪਣੀ ਘਰਵਾਲੀ ਦੇ ਕੰਨਾਂ 'ਚ ਰਸ ਘੋਲਾਂ। ਰਸ ਘੋਲਣ ਵੇਲੇ ਤਾਂ ਕੜੀ ਘੋਲਤੀ ਆ ਤੇਰੇ ਨੱਕ ਬੁੱਲੇ ਦੇ ਮਾਰਨ ਕਰਕੇ ਤੇਰੇ ਵਾਲਾ ਰਿਸ਼ਤਾ ਰੂੜੇ ਨੂੰ ਹੋ ਗਿਆ ਫਿਰ ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਹੋਈਆਂ ਨਾ ਬਈ ਵੱਡੇ 'ਚ ਜ਼ਰੂਰ ਕੋਈ ਨੁਕਸ ਹੋਊਗਾ ਜਿਹੜਾ ਛੋਟਾ ਪਹਿਲਾਂ ਵਿਆਹ ਲਿਆ। ਓਏ ਹਾਲੇ ਵੀ ਵੇਲਾ ਤੂੰ ਭਾਬੀਆਂ ਦੇ ਪੈਰ ਫੜ ਲੈ ਆਪਦੀਆਂ ਦੇ ਉਹੀ ਚੜ੍ਹਨੀਆਂ ਟਿੱਬਿਆਂ ਦੇ ਪਾਣੀ। ਓ ਮੇਰਾ ਵਿਆਹ ਕਰਵਾ ਦੇ ਭਾਬੀ ਮੈਨੂੰ ਕੋੜੀ ਚੜਾ ਦੇ ਭਾਬੀ ਮੈਨੂੰ ਬਟਣਾ ਲਾ ਦੇ ਭਾਬੀ ਤੇਰਾ ਦਿਓਰ ਕਰੇ ਯਾਰ ਜੋਈ ਨਹੀਂ ਲੱਭ ਕੇ ਹੂਰ ਲਿਆ ਦੇ ਕੋਈ ਮੈਨੂੰ ਜ਼ੁਰਮਾ ਪਾ ਦੇ ਭਾਬੀ ਨਹੀਂ ਭਾਬੀ ਆਪਣੇ ਪੇਕਿਆਂ ਤੋਂ ਕੋਈ ਨਰਮ ਜਿਹਾ ਪਟੋਲਾ ਲੱਭ ਕੇ ਲਿਆ ਦਾਂ ਚਾੜ ਦੇ ਕੰਧਾਂ ਤੇ ਕੁੱਤੀਆਂ। ਓਏ ਤੀਵੀਆਂ ਦੀਆਂ ਮਿਹਨਤਾਂ ਨਹੀਂ ਕਰਦੇ ਹੁੰਦੇ ਮਰਦ ਬੰਦੇ ਆ ਚੱਕ ਮੇਰੀ ਬੰਦੂਕ ਤੇ ਕੱਢ ਲੈ ਕਿਸੇ ਚੂਚਕ ਦੀ ਬੇਟੀ ਨੂੰ। ਇਸ ਉਮਰ ਦੇ ਵਿੱਚ ਸਾਗ ਤਾਂ ਜਾਣਾ ਨਹੀਂ ਤਾਪ ਭਾਵੇਂ ਜੜ ਜੇ। ਕਿਉਂ ਮੈਂ ਕੀ ਰੱਬ ਦੇ ਮਾਂ ਮਾਰਿਆ ਓਏ ਬਹੂ ਤਾਂ ਮੈਂ ਲੈ ਕੇ ਆਊਂਗਾ ਸੀਸੇ ਅਰਗੀ ਉਹਦੇ ਵੱਲ ਦੇਖ ਕੇ ਪੱਗ ਤੇ ਲੜ ਚੜਿਆ ਕਰੂੰਗਾ ਤੁਸੀਂ ਦੇਖਦੇ ਜਾਇਓ ਜੇਠੂ ਬਾਈ ਜੀ। ਲੈ ਵੇਖ ਲੈ ਕਿਵੇਂ ਬੁੜੇ ਬਲ ਦਾ ਬੱਗੀ ਤਿੱਤਰੀ ਨੂੰ ਸਿੰਘਾਂ ਤੇ ਬਿਠਾਉਣ ਨੂੰ ਜੀ ਕਰਦਾ। ਉਹ ਜੀ ਤਾਂ ਬਾਲੇ ਕਾਸੇ ਨੂੰ ਕਰਦਾ ਭਾਬੀ ਸਾਹਿਬ ਮੈਂ ਵੀ ਹੱਡ ਮਾਸ ਦਾ ਬਣਿਆ ਹੋਇਆ ਕਰਾ ਕੋਈ ਸਾਗ ਕਿਸੇ ਮੱਖਣ ਦੇ ਪੇੜੇ ਦਾ ਮੈਨੂੰ ਵੀ ਕਰ ਦੋ ਤੀਵੀ ਵਾਲਾ। ਤੇਰੀ ਸੁੱਤਾ ਤਾਂ ਦਿਨ ਰਾਤ ਤੀਵੀ 'ਚ ਰਹਿੰਦੀ ਹੈ। ਉਹ ਤੀਵੀ 'ਚ ਰਹਿਣੀ ਵੀ ਹੈ ਪਰਸੈਨੀ ਹੈ
ਕਹਿੰਦੇ ਵੀ ਰੱਬ ਨੇ ਜਦੋਂ ਤੀਵੀਂ ਬਣਾਈ ਨਾ ਤਾਂ ਆਪਣੇ ਕਾਲਜ ਦਾ ਲਹੂ ਪਾ ਕੇ ਸਿਰ ਨਾਲ ਮਿੱਟੀ ਗੁੰਨੀ ਸੀ ਉਹ ਤਾਂ ਹੀ ਤੀਵੀਂ ਆਏ ਕਾਲਜ ਰਾਹੀਂ ਹੁੰਦੀ ਸਿੱਧੀ ਸਿਰ ਚ ਵੜ ਜਾਂਦੀ ਆ ਮੁੜ ਕੇ ਨਿਕਲਦੀ ਨੀ ਮੇਰੇ ਤੋਂ ਮੇਰਾ ਵੱਡਾ ਭਾਈ ਐ ਮਿਲਕਦਾ ਦੇਖਿਆ ਨੀ ਜਾਂਦਾ ਲੱਭਦਿਆਂ ਕੋਈ ਸਾਫ ਸਕੀਰੀ ਚੋਂ ਭਰਦਿਆਂ ਤੇਰਾ ਤੋਪਾ ਹੁਣ ਜੇ ਸਰਦਾ ਤਾਂ ਸਾਰ ਲੈ ਉਹ ਕਿੱਥੇ ਸਰਦਾ ਭਾਬੀ ਜਦ ਵਿਹੜੇ ਚ ਝਾਂਜਰਾ ਛਣ ਛਣ ਕਰਦੀਆਂ ਸੁਣਦੀਆਂ ਨੇ ਨਾ ਮੇਰੇ ਅੰਦਰ ਖੌਰੂ ਪੈਂਦਾ ਖੌਰੂ ਜੀਤ ਝਾਂਜਰਾ ਨਾ ਪਾਇਆ ਕਰ ਜੇ ਤੂੰ ਮੈਨੂੰ ਨਾ ਕਰਦਾ ਉਹਨੂੰ ਮੈਂ ਰੂੜੇ ਦੀ ਭਾਬੀ ਹੋਣਾ ਜਿਹੜੀ ਗੁੱਤ ਦੇ ਪਰਾਂਦੇ ਚ ਸ਼ੀਸ਼ੇ ਜੜ ਕੇ ਰੱਖਦੀ ਹੋਵੇ ਤੇ ਉਹਨਾਂ ਸ਼ੀਸ਼ਿਆਂ ਦੀ ਲਿਸ਼ਕੋਰ ਮੇਰੇ ਮੂੰਹ ਤੇ ਪੈਂਦੀ ਹੋਵੇ ਤੇ ਉਹ ਮੈਨੂੰ ਕਹੇ ਜਿਹਦੀਆਂ ਬਾਹਾਂ ਰੰਗ ਬਿਰੰਗੀਆਂ ਚੂੜੀਆਂ ਦੇ ਨਾਲ ਭਰੀਆਂ ਹੋਣ ਤੇ ਮੈਂ ਉਹਨੂੰ ਉਹਦੀਆਂ ਚੂੜੀਆਂ ਵਰਗੀ ਇੱਕ ਸੱਤ ਰੰਗੀ ਪੀਂਘ ਪਾ ਕੇ ਦੇਵਾਂ ਤੇ ਉਸ ਪੀਂਘ ਤੇ ਉਹ ਮੈਨੂੰ ਬਿਠਾ ਕੇ ਝੂਟੇ ਦੇ ਜਾਵੇ ਨਜ਼ਾਰੇ ਆਈ ਜਾਣ ਜਾਈ ਜਾਣ ਜਦੋਂ ਕੋਠੇ ਤੇ ਖੜ ਕੇ ਕੇਸ ਕਾਵੇ ਉਹਦੇ ਕੇਸਾਂ ਚੋਂ ਡਿੱਗਦੇ ਪਾਣੀ ਦੇ ਛੱਟੇ ਸੂਰਜ ਦਾ ਵੀ ਸੀਨਾ ਠਾਰ ਦੇਣ ਮੈਂ ਉਹਨੂੰ ਕਹਾਂ ਚੱਲ ਵਿਆਹ ਕਰਾਈਏ ਉਹ ਕਹੇ ਵਿਆਹ ਨਹੀਂ ਮੈਨੂੰ ਮਿਰਚੀ ਵਾਂਗੂ ਕੱਢ ਕੇ ਲੈ ਜਾ ਕੁੜੀ ਇਹ ਜਿਹੀ ਹੋਵੇ ਜਿਹਨੂੰ ਤੁਰਦੀ ਨੂੰ ਦੇਖ ਕੇ ਐਂ ਲੱਗੇ ਜਿਵੇਂ ਨਹਿਰ ਦਾ ਪਾਣੀ ਵਗਦਾ ਹੁੰਦਾ ਜਿਹਦੀ ਚੁੰਨੀ ਦਾ ਲੜ ਧਰਤੀ ਦਾ ਸਿਰ ਪੜੋਸਦਾ ਜਾਂਦਾ ਹੋਵੇ ਜਿਹੜੀ ਆਪਦੇ ਹੱਥੀ ਮੇਰੇ ਮੂੰਹ ਚ ਬੁਰਕੀਆਂ ਪਾਵੇ ਜਿਹਦੀ ਦਿੱਤੀ ਹੋਈ ਰੁੱਖੀ ਬੁਰਕੀ ਵੀ ਮੈਨੂੰ ਮਾਲ ਪੁੜੇ ਵਰਗੀ ਲੱਗੇ ਹੋਏ ਧੁੱਪ ਨਾਲੋਂ ਗੋਰੀ ਤੂਤ ਦੀ ਛਿੱਟੀ ਵਰਗੀ ਨੂੰ ਦੇਖ ਕੇ ਲੱਗੇ ਜਿਵੇਂ ਹੋਰਾਂ ਪਰੀਆਂ ਦੀਆਂ ਬਾਤਾਂ ਇਹਦੇ ਕਰਕੇ ਸ਼ੁਰੂ ਹੋਈਆਂ ਹੋਣਗੀਆਂ ਸੰਦੂਰੀ ਹੱਸ ਹੱਸਦੀ ਮੈਨੂੰ ਕਹੇ ਵੇ ਕਰਦਾਰੀ ਕਿਵੇਂ ਆ ਬਸ ਕੋਈ ਜ਼ਿਆਦਾ ਨਹੀਂ ਕੁੜੀ ਪੜ੍ਹੀ ਲਿਖੀ ਹੋਵੇ ਦੇਖਣ ਨੂੰ ਸਲੇਮੇ ਦੀ ਐਕਟਰ ਨਹੀਂ ਲੱਗਦੀ ਹੋਵੇ ਤੇ ਮੈਨੂੰ ਪਿਆਰ ਨਾਲ ਗਰੀਜੀ ਚ ਕਹੇ ਗਿਰਦਾਰੀ ਮੈਂ ਤੈਨੂੰ ਪਿਆਰ ਕਰਦੀ ਹਾਂ ਮਤਬਲ ਗਿਰਦਾਰੀ ਆਈ ਲਵ ਯੂ ਉਹ ਭਾਈ ਨਾਲ ਨਾਲ ਲਿਖੀ ਚੱਲੋ ਕਾਗਜ਼ ਤੇ ਜੋ ਜੋ ਕਹਿੰਦਾ ਫਰਮਾਇਸ਼ਾਂ ਬਹੁਤ ਨੇ ਮੇਰੇ ਪੁੱਤ ਦੀਆਂ ਤਾਂ ਹੀ ਤਾਂ ਗਲਾਦੜ ਜੀ ਦਾ ਵਿਆਹ ਨਹੀਂ ਹੁੰਦਾ ਉਹ ਭਾਈ ਤੂੰ ਕੁੜੀਆਂ ਬਾਰੇ ਦੱਸਿਆ ਸੀ ਕਿ ਸੱਤ ਰੰਗੀ ਪੀਂਘ ਪਾਈ ਸੀ ਪਤੰਦਰ ਨੇ ਰੇਲੀ ਬੰਨਤੀ ਅਖੇ ਆਏ ਹੋਵੇ ਓਵੇਂ ਹੋਵੇ ਐਕਣ ਹੋਵੇ ਉੱਕਣ ਹੋਵੇ ਲੈ ਐਕਣ ਉੱਕਣ ਨਹੀਂ ਓਏ ਜਦੋਂ ਲਿਆਇਆ ਨਾ ਮੈਂ ਤੇਰੀ ਭਾਬੀ ਮੈਂ ਤਾਂ ਉਹਨੂੰ ਚਿੜੀਆਂ ਦੇ ਦੁੱਧ ਨਾਲ ਰੋਟੀ ਖਿਲਾਇਆ ਕਰੂ ਭਾਈ ਗੱਲਾਂ ਹੀ ਨੇ ਵਿਆਹ ਦਾ ਲੱਡੂ ਨਾ ਦੂਰੋਂ ਹੀ ਮੋਟੀ ਚੂਰ ਦਾ ਲੱਗਦਾ ਜਦੋਂ ਮੂੰਹ ਚ ਪੈਂਦਾ ਨਾ ਨਿਰੀ ਰੇਤ ਨਿਕਲਦੀ ਆ ਰੇਤ ਨਾ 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 ਵਿਆਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਹਰੇਕ ਬੰਦੇ ਨੂੰ ਧਰਮ ਸ਼ਰਮ ਤੇ ਕਰਮ ਨਾਲ ਨਿਭਾਉਣੀ ਚਾਹੀਦੀ ਹੈ ਓ ਜੇਠੂ ਸਿੰਘ ਜੀ ਤੁਸੀਂ ਰਹਿਣ ਦੋ ਆਪਣਾ ਗਿਆਨ ਗੋਸਤ ਆਪਦੇ ਕੋਲ ਹੀ ਰੱਖੋ ਓ ਬਾਈ ਊ ਵਿਆਹ ਨਾ ਲਿਆ ਤਾਂ ਨਜ਼ਾਰੀ ਦਿੰਦਾ ਬੰਦੇ ਨੂੰ ਕਿਕੜ ਓਏ ਜਦੋਂ ਹੁੰਦਾ ਨੇਰਾ ਬੰਦਾ ਥੱਕਿਆ ਟੁੱਟਿਆ ਆਉਂਦਾ ਆਪਦੇ ਘਰੇ ਓ ਤੋੜੀ ਓ ਬਾਪੂ ਗੁੜ ਵਾਲਾ ਦੁੱਧ ਪੀ ਲੈ ਗਲਾ ਠੀਕ ਹੋ ਜੂ ਤੇਰਾ ਅੱਛਾ ਬਾਈ ਜਦੋਂ ਹੁੰਦਾ ਨੇਰਾ ਫੇਰ ਉਹ ਫੇਰ ਕੀ ਬੰਦਾ ਥੱਕਿਆ ਟੁੱਟਿਆ ਆਉਂਦਾ ਮੰਜੇ ਤੇ ਪੈ ਜਾਂਦਾ ਤੀਵੀਂ ਲੱਤਾਂ ਘੁੱਟਦੇ ਆ ਗੱਲ ਖਤਮ ਨਾ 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 ਗੱਲ ਤਾਂ ਜੇ ਸ਼ੁਰੂ ਵੀ ਨਹੀਂ ਹੋਈ ਤੇ ਜਲਾਲੀ ਕੱਲੀਆਂ ਲੱਤਾਂ ਨਹੀਂ ਘੁੱਟਦੀ ਉਹ ਬਾਪੂ ਸਿੰਘ ਜੀ ਖਾਸਾ ਖਰਾਬ ਲੱਗਦਾ ਗਲਾ ਤੇਰਾ ਮਖਿਆਲ ਪੀ ਲੈ ਤੱਤਾ ਕਰਕੇ ਗੱਲ ਮੇਰਾ ਜਮਾ ਠੀਕ ਹੈ ਲੱਗਦਾ ਤੱਤੇ ਮਖਿਆਲ ਦਾ ਆ ਤੱਤਿਆਂ ਦਿੱਤੀਆਂ ਗੱਲਾਂ ਕਰਨੀਆਂ ਛੱਡ ਦੱਸਾਂ ਮੈਂ ਤੈਨੂੰ ਓਏ ਆਪਾਂ ਤੱਤਿਆਂ ਗੱਲਾਂ ਕਰਦੇ ਆ ਚਲੋ ਛੱਡੋ ਮੈਨੂੰ ਇਹ ਦੱਸੋ ਫੇਰ ਕੀ ਹੁੰਦਾ ਲੱਤਾਂ ਘਟਾਉਣ ਤੋਂ ਬਾਅਦ ਓਏ ਹੋਣਾ ਕੀ ਹੈ ਲੱਤਾਂ ਘਟਾ ਕੇ ਬੰਦਾ ਮੰਜੇ ਦੇ ਸੱਜੇ ਪਾਸੇ ਉਤਰ ਜਾਂਦਾ ਹਟੇ ਮੂੰਹ ਤੇਰੇ ਗੰਦੀ ਲਾ ਤੇ ਓ ਬਾਪੂ ਤੂੰ ਪੈ ਜਾ ਹੁਣ ਗੱਲ ਮਾਗੀ ਭਾਈ ਬੰਦਾ ਮੰਜੇ ਦੇ ਸੱਜੇ ਪਾਸੇ ਕਿਉਂ ਉਤਰਦਾ ਉਹ ਬੰਦਾ ਆਪਣੀ ਤੀਵੀਂ ਦੇ ਉੱਤੋਂ ਦੀ ਟੱਪ ਕੇ ਥੋੜਾ ਉਤਰੂ ਮੰਜੇ ਤੋਂ ਗੱਲ ਸੁਣ ਧਿਆਨ ਨਾਲ ਜਦੋਂ ਬੰਦੇ ਦਾ ਵਿਆਹ ਹੁੰਦਾ ਉਸ ਤੋਂ ਬਾਅਦ ਚੁੱਪ ਕਰ ਦਿਓ ਕਿ ਲਿਆਵਾਂ ਡਾਂਗਾ ਸਾਡੇ ਦੱਸਣ ਵਾਲੇ ਵੀ ਹੋਏ ਜੇ ਪੁੱਛਣ ਵਾਲੇ ਵੀ ਹੋਏ ਜੇ ਦੋਹਾਂ ਦੇ ਸਿਰਿਆ ਪਿਆ ਸਾਰਾ ਜਹਾਨ ਜਾਣਦਾ ਵੀ ਵਿਆਹ
ਕਿਆ ਹੁੰਦਾ ਹੈ ਉਹ ਬਾਪੂ ਸਾਰੀ ਦੁਨੀਆ ਨੂੰ ਤਾਂ ਪਤਾ ਇਹਨਾਂ ਨੂੰ ਨਹੀਂ ਨਾ ਪਤਾ ਇਹ ਤਾਂ ਮੰਜੇ ਦੇ ਸੱਜੇ ਪਾਸੇ ਉਤਰੀ ਜਾਂਦੇ ਆ ਬਾਪੂ ਭਲਾ ਦੀ ਤੇਰਾ ਮਤਾ ਕੀ ਕਹਿੰਦਾ ਵਿਆਹ ਮਗਰੋਂ ਕੀ ਹੁੰਦਾ ਵਿਆਹ ਮਗਰੋਂ ਤੁਹਾਡੇ ਵਰਗੀ ਗੱਦੀ ਲਾਦ ਹੁੰਦੀ ਆ ਓਏ ਤੁਹਾਡੀ ਓਏ ਓਏ ਆਪਾਂ ਹੁੰਦੇ ਆ ਓਏ ਪਰ ਬਾਪੂ ਕਿਵੇਂ ਗੱਲ ਤਾਂ ਪੂਰੀ ਕਰੋ ਚਾਚੇ ਮੇਰਾ ਘੁੱਦੂ ਮਾਮਾ ਤੇਰੇ ਤੋਂ ਕਿੰਨਾ ਕਿ ਛੋਟਾ ਹਾਂ ਚਾਰ ਪੰਜ ਉਂਗਲਾਂ ਛੋਟਾ ਆਏ ਹਾਏ ਉਮਰ ਚ ਪੁੱਛਦਾ ਚਾਚੇ ਉਹ ਅੱਛਾ ਜੀ ਆ ਤੂੰ ਹਿਸਾਬ ਲਾ ਲਾ ਵੀ ਜੋ ਤੇਰੇ ਪਾਪੇ ਦਾ ਵਿਆਹ ਸੀ ਉਦੋਂ ਮੇਰੇ ਉਹ ਗੋਡੇ ਗੋਡੇ ਕਾਉਂਦਾ ਸੀ ਲੈ ਦੇਖ ਲਾ ਇਹਦੇ ਮਾਮੇ ਨੇ ਤੇਰੀਆਂ ਗੋਡਣੀਆਂ ਲਵਾਤੀਆਂ ਤੇਰੇ ਤੋਂ ਪਹਿਲਾਂ ਬਹੂ ਲਿਆਊ ਅਗਲਾ ਅੱਛਾ ਚਾਚੇ ਤੂੰ ਤਾਂ ਹੁਣ ਭੁੱਲ ਜਾ ਵਿਆਹ ਨੂੰ ਤੇਰੇ ਨਹੀਂ ਬੰਨੇ ਬੁੰਨੇ ਜਾਣੇ ਸਿਹਰੇ ਲਾ ਸਿਹਰੇ ਤਾਂ ਮੈਂ ਬੰਨ ਕੇ ਰਹੂੰਗਾ ਪੱਕਾ ਸਿਹਰੇ ਤੇਰੇ ਤਾਂ ਬੰਨੇ ਜਾਣਗੇ ਜੇ ਤੂੰ ਕੱਲ ਨਹੀਂ ਚੱਲੇ ਮੇਰੇ ਪੇਕੇ ਆਹੋ ਮੇਲ ਗੇੜ ਚ ਬਥੇਰੀਆਂ ਆਈਆਂ ਹੋਣਗੀਆਂ ਮੇਰੀਆਂ ਸਾਲੀਆਂ ਉਹ ਕੋਈ ਤਾਂ ਹੋਊਗੀ ਤੇਰੇ ਵਿੱਚ ਦੀ ਪਾ ਦੀ ਚੋਗਾ ਪਰ ਉੱਥੇ ਕੁੜੀਆਂ ਦੇ ਟੱਬਰ ਵੀ ਆਏ ਹੋਣਗੇ ਜੇ ਕਿਸੇ ਕੁੜੀ ਦੇ ਭਾਈ ਨੇ ਮੇਰਾ ਡੰਡਾ ਟੁੱਕਤਾ ਫੇਰ ਓਏ ਤਾਂ ਤੇਰੇ ਕਾਰ ਵਿਹਾਰ ਤੇ ਐ ਵੀ ਸ਼ਗਨ ਪੈਂਦਾ ਜਾਂ ਜੁੱਤੀਆਂ ਲੈ ਐ ਕਿਹੜਾ ਮਾਰੂ ਜੁੱਤੀਆਂ ਖਰਾਰੇ ਨੂੰ ਪਾ ਦੂ ਜਵਾਈ ਦਾ ਭਾਈ ਵੀ ਜਵਾਈਆਂ ਬਣ ਕੇ ਹੀ ਹੁੰਦਾ ਉਹ ਤੂੰ ਘਬਰਾਈ ਨਾ ਜਿਹੜੀ ਆਈ ਪਸੰਦ ਉਹਦੇ ਤੇ ਉਂਗਲ ਰੱਖਦੀ ਜੱਗਰ ਤੇਰੇ ਨਾਲ ਖੜਾ ਲੈ ਫਿਰ ਖਿੱਚ ਲੋ ਤਿਆਰੀ ਚਵਾਰਾ ਪਾਉਣ ਦੀ ਉਹ ਮੈਂ ਤੇ ਮੇਰੀ ਘਰ ਵਾਲੀ ਤਾਂ ਚਵਾਰੇ 'ਚ ਪਿਆ ਕਰਾਂਗੇ ਹੋਰ ਹੋ ਗਿਆ ਘਰ ਦੇ ਨਾਲ ਥੋਡੇ ਕੀ ਲੜ ਗਿਆ ਹੁਣ ਲੜਿਆ ਨੀ ਬਾਪੂ ਆ ਮੋਟੇ ਦਿਮਾਗੜਾ ਲੜਨ ਨੂੰ ਫਿਰਦਾ ਉਹ ਤੂੰ ਦੂਜੂ ਲੈ ਗਿਆ ਬਾਈ ਉਹ ਬਾਪੂ ਕੁਛ ਨੀ ਹੋਇਆ ਤੂੰ ਸੌਂ ਜਾ ਊਂ ਤਾਂ ਕਹਿੰਦੇ ਹੁੰਦੇ ਵੀ ਰਾਤ ਨੂੰ ਸਲਾਹ ਨੀ ਕਰੀਦੀ ਪਰ ਮੈਂ ਜਾਣਾ ਸਵੇਰੇ ਤੇਰੇ ਸੌਰੀ ਉੱਥੇ ਤਾਂ ਮੈਨੂੰ ਲੱਗਦਾ ਖਾਸੀਆਂ ਕੁੜੀਆਂ ਹੋਣਗੀਆਂ ਮੈਨੂੰ ਕਿਹੜੀ ਜੱਚੀ ਮੈਨੂੰ ਕਿਵੇਂ ਪਤਾ ਲੱਗੂ ਉਹ ਭਰਾਵਾ ਤੇਰਾ ਦਿਲ ਦੱਸੂ ਦਿਲ ਦੀ ਸੁਣ ਲਈ ਬਾਈ ਦਿਲ ਦੀ ਤਾਂ ਸੁਣ ਲੂੰਗਾ ਪਰ ਮੈਂ ਕੁੜੀ ਨੂੰ ਕਹੂੰਗਾ ਕੀ ਕਹੀਂ ਵੀ ਆਹੀ ਜੱਟੀ ਜੱਟ ਨੂੰ ਪਸੰਦ ਆ ਤੇ ਇਹੀ ਜੱਟ ਨੇ ਵਿਆਹਣੀ ਆ ਪਰ ਜੇ ਬਾਈ ਉੱਥੇ ਉਹਦਾ ਭਾਈ ਭੂਈ ਹੋਇਆ ਫੇਰ ਕੀ ਆ ਫੈਂਟੂ ਅਗਲਾ ਐ ਕਿਵੇਂ ਫੈਂਟੂ ਆ ਬੰਦੂਕ ਕਾਹਦੇ ਵਾਸਤੇ ਰੱਖੀ ਹੈ ਸਾਲੇ ਦੇ ਵਿੱਚ ਦੀ ਮੋਗਾ ਨਹੀਂ ਕਰ ਦੂੰ ਆਹੋ ਇਹ ਜੱਟ ਚੜ ਜੂ ਤੂੰ ਫਾਂਸੀ ਚੜ ਜੀ ਸੋਨਿਓ ਕਿ ਨਹੀਂ ਮਾਵਾ ਉੱਤੇ ਬੀਬੀ ਬਸ ਆਉਂਦੀ ਸਿਆਲ ਨੂੰ ਤੇਰੇ ਪੋਤੇ ਦੀ ਲੋੜੀ ਵੰਡ ਦੇਣੀ ਆ ਹਾਂ ਸੱਚ ਰੱਬਾ ਜਾ ਤਾਂ ਹੁਣ ਮੇਰਾ ਵਿਆਹ ਕਰਾ ਦੀ ਨਹੀਂ ਤਾਂ ਜਿਨ੍ਹਾਂ ਦੇ ਹੋਏ ਨੇ ਸੜਿਆਂ ਦੇ ਉਹਨਾਂ ਦੇ ਵੀ ਤੋੜ ਦੀ ਕੀ ਕਿਹਾ ਤੁਹਾਨੂੰ ਛੱਡ ਕੇ ਕਹਿ ਰਿਹਾ ਸਿਰਾਣੇ ਪਈਆ ਮੇਰੇ ਵੇ ਗਿਰਦਾਰੀ ਕੁੰਭ ਕਰਨ ਵਾਂਗੂ ਘਰਾੜੇ ਮਾਰੀ ਜਾਣਾ ਹੈ ਜਾਣਾ ਸਾਡੇ ਨਾਲ ਕਿ ਮੈਂ ਰੂੜੇ ਨੂੰ ਲੈ ਕੇ ਵੱਗ ਜਾ ਉਹ ਨਾ ਭਾਬੀ ਆ ਜ਼ੁਲਮ ਨਾ ਕਰੀ ਹੁਣ ਹੀ ਆ ਗਿਆ ਬਸ ਚੱਲ ਬੀਬੀ ਚੱਲੀਏ ਤਾਰੋ ਭਾਬੀ ਦੇ ਪੇਕਿਆਂ ਨੂੰ ਤੇਰੇ ਗਿਰਧਾਰੀ ਦੀ ਬਹੂ ਵੀ ਉੱਥੇ ਹੀ ਆਉਣੀ ਆ ਬੇਬੇ ਜਦੋਂ ਚੱਕਿਆ ਨਾ ਤੇਰੀ ਨੂੰਹ ਨੇ ਘੁੰਡ ਸਾਰੇ ਪਿੰਡ ਦੇ ਕਾਲਜ ਵੱਜ ਜਾਣੇ ਆ ਮੱਚੀ ਜਾਣ ਦੇ ਇਹੋ ਜਿਹੇ ਸੜਦੇ ਹੀ ਹੁੰਦੇ ਨੇ ਬੇਬੇ ਉਹ ਵੈਸੇ ਕਿਵੇਂ ਲੱਗੀ ਤੇਰੀ ਨੂੰਹ ਪੁੱਤ ਬਹੁਤੀ ਤਾਂ ਤੇਰੀ ਕੂੰ ਜਰ ਗਈ ਆ ਪਰੀਆਂ ਤੋਂ ਵੀ ਵੱਧ ਆ ਅੱਛਾ ਬਸ ਤੂੰ ਇਹਦਾ ਖਿਆਲ ਰੱਖੀ ਬੇਬੇ ਮੈਂ ਤਾਂ ਇਹਨੂੰ ਕੱਚ ਦੇ ਸਮਾਨ ਨੂੰ ਸਾਫ਼ ਸਾਫ਼ ਰੱਖੂੰਗਾ ਫਿਕਰ ਨਾ ਕਰ ਗਿਰਦਾਰੀ ਵੇ ਗਿਰਦਾਰੀ ਬਿੱਟੂ ਨੂੰ ਵੱਟਿਆ ਕਿੱਥੇ ਗਵਾਚਿਆ ਫਿਰਦਾ ਇੱਧਰ ਮੁੰਡਾ ਮੇਰੇ ਪਿੰਡ ਨੂੰ ਲੱਗਦਾ ਦਿਮਾਗ ਨਹੀਂ ਆ ਤੇਰਾ ਉਹ ਮੈਂ ਬੀਬੀ ਨਾਲ ਗੱਲੀ ਪੈ ਗਿਆ ਸੀ ਗੱਲੀ ਪਿਆ ਸੀ ਨਾਲੇ ਹੋਰ ਚੱਲ ਚੱਲ ਹੁਣ ਨਾਲ ਨਾਲ ਰਹੀ ਉਹ ਗਿਰਦਾਰੀ ਉਹ ਕੁਛ ਖਾ ਪੀ ਲੈ ਸੁਣ ਜਾਈ ਬੈਠਾ ਉਹ ਕਦੂਆ ਸਾਲਾ ਤੂੰ ਬਾਈਦਾ ਸਾਲਾ ਬਣ ਕੇ ਰਹਿ ਮੈਂ ਵੱਡਾ ਤੇਰੇ ਤੋਂ ਮੱਗਰ ਸਿੰਘ ਸੰਧੂ ਨਾ ਹੈ ਮੇਰਾ ਜੋ ਕੁਛ ਮੇਰੀ ਸੇਵਾ 'ਚ ਪੇਸ਼ ਕਰਨਾ ਨਾ ਇੱਥੇ ਹੀ ਕਰ ਕੁੱਦੂ ਵੀਰੇ ਸੇਵਾ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਦਿਓਰ ਮੇਰਾ ਰਾਜਿਆਂ ਨਾਲੋਂ ਘੱਟ ਨਹੀਂ ਭੈਣੇ ਤੇਰੇ ਰਾਜੇ ਦਿਓਰ ਲਈ ਕੋਈ ਕੁੜੀ ਲੱਭੀ ਜਾਂ ਨਹੀਂ ਜਿਹੜੀ ਗੁੱਤ ਦੇ ਬਰਾਂਡੇ 'ਚ ਸ਼ੀਸ਼ੇ ਜੜ ਕੇ ਰੱਖਦੀ ਹੋਵੇ ਤੇ ਉਹਨਾਂ ਸ਼ੀਸ਼ਿਆਂ ਦੀ ਲਿਸ਼ਕੋਰ ਮੇਰੇ ਮੂੰਹ ਤੇ ਪੈਂਦੀ ਹੋਵੇ
मैं सुनिया छड़े तो भूत प्रेतां नालों भी भैड़े हुंदे आ। भूत प्रेतां दा डेरा बरोटे ते हुंदा, ते तू भी बरोटे अर्गी पई है। कहे ता ए भूत कर ले कब्जा बरोटे ते। तू करेगा कब्जा मेरे ते? लड्डू जलेबिया तोट के चक ना होए, आखे सेवा कर दो मेरी। हवा कर दा आप दे पाई दे सोरे करे आगे। जिदियां बाहां रंग बिरंगियां चूड़ियां दे नाल भरियां होण, ते मैं उन्हों दियां चूड़ियां अर्गी एक सतरंगी पींघ पा के देवां। हुण सोहरे ते सालियां एदे लई तां बीते जुग दियां बातां ने। ओए रसगुल्लिया जिहा, इन्नियां कौड़ियां गल्लां हो तेरे लई तां जट जुग पलटा दे। संग कर काका। हो मासड़ा, जड़े जवानी वाले संग करदे आ ना, बुढ़ापे च अहिजा चन चाड़दे आ वी बुढ़िया कहिंदियां ने देख चौरे नूं किवें जवानी चढ़ी है। ओ जा वे टल जा, मैनूं लगदा नहीं साबता मुड़दा पिंड नूं तूं किवें उतरदा ही तुरिया जांदा। हुण कल्ला थोड़ी उड़ूंगा, थोड़े दोहां चों इक नूं नाल लैके जाऊंगा। की कहै? दोहें पसंद ने मैनूं, धर्म नाल तेरे अर्गी तां गोरी चिट्टी निकर जट्टी मैं अज तक देखी होई नहीं। क्या आ ते जमा मक्खन दा पेड़ा है पेड़ा। पापी कर कुछ ना ते गल सरे। ओए इधर चाकी। भाई मेले च मरूदा ली कौन झाकदा, वैसे तुसी है कौन? नाजर वैली कहंदे ने मैनू, सरजीत दा भाई ते है वर्षा जिंदर दा भाई। भाई ये जिंदर भाई ते सरजीत भाई है कौन? नाले वह की इन्हां दी पूछ ते पैर धरता है। साला किवें मुकरदा, जिन्हां नू निगर ते मक्खन ते पेड़े दसदा सी ना ओह सरजीत ते जिंदर ने। अच्छा ओ भाई, मैं तां उन्हां दी सिफतें कीतियां ने। ਬਾਲੀਆਂ ਸੋਹਣੀਆਂ ਨੇ ਤੁਹਾਡੀਆਂ ਭੈਣਾਂ ਬਾਈ। ਹੈ ਕਿਵੇਂ ਪੌਂਕਦਾ, ਜੇ ਮੇਰੀ ਭੈਣ ਵੱਲ ਅੱਖ ਚੱਕ ਵੀ ਵੇਖਿਆ ਅੱਖ ਕੱਢ ਦੂੰ, ਤੇ ਜੇ ਮੇਰੀ ਭੈਣ ਵੱਲ ਪੈਰ ਵੀ ਪੱਟਿਆ ਨਾ ਤੇ ਲੱਤ ਵੜ ਦੂੰ। ਚੱਲ ਆ, ਸਮਝ ਗਏ? ਠੰਡਾ ਰਿਹਾ ਸਾਲੇ, ਗੱਲਾਂ ਵਾਲੇ ਲੱਗਦੇ ਆ। ਜੇ ਕਿਤੇ ਹੁੰਦੇ ਨਾ ਜੱਗਰ ਬਾਈ ਵਾਂਗੂ ਪਹਿਲੀ ਮੈਨੂੰ ਵੱਢ ਨਾ ਦਿੰਦੇ। ਅੱਛਾ ਤਾਂ ਤੂੰ ਐ ਸੁਰਜੀਤ? ਆਹੋ ਤੇਰੀ ਤਾਰੋ ਭਾਬੀ ਦੇ ਮਾਮੇ ਦੀ ਕੁੜੀ। ਆ ਪੀਲੇ ਲੜਿਆਂ ਚ ਨਾ ਨੇਰੀ ਪ੍ਰਿੰਟ ਲੱਗਦੀ ਹੈ। ਹਾਏ ਸੱਚੀ? ਲੈ ਨਹੀਂ ਤਵਾਰ ਤਾਂ ਲੜਕੇ ਦੇਖ ਲੈ। ਕਿੱਥੇ? ਇੱਥੇ। ਹੱਟ ਸ਼ਦਾਈ ਜਾ ਨਾ ਹੋਵੇ। ਕਿੰਨਾ ਮਿੱਠਾ ਬੋਲਦੀ ਆ, ਮੈਨੂੰ ਲੱਗਦਾ ਨਾ ਤੇਰੀਆਂ ਗੱਲਾਂ ਸੁਣ ਕੇ ਨਾ ਗੰਨਿਆਂ ਚ ਰਸ ਪੈਂਦਾ ਹੋਣਾ। ਐਵੇਂ ਨਾ ਗਪੌੜ ਮਾਰੀ ਜਾ। ਲੋ ਲੋ ਗਪੌੜ ਕਾਦੇ, ਮੈਨੂੰ ਲੱਗਦਾ ਨਾ ਤੈਨੂੰ ਕਿਸੇ ਨੇ ਹਲੇ ਤੱਕ ਪਛਾਣਿਆ ਹੀ ਨਹੀਂ। ਤੂੰ ਬਾਹਰੋਂ ਤਾਂ ਲੱਗਦੀ ਆ ਆਕੜਖੋਰੀ, ਪਰ ਅੰਦਰੋਂ ਹੈਗੀ ਆ ਨੇਰੀ ਮੋਹ, ਧਰਮ ਨਾਲ ਨੇਮ ਚ ਕਾਲਾ। ਆ ਵਿਆਹ ਚ ਨਾ ਤੇਰੇ ਤਾਂ ਕੋਈ ਪੈਰ ਅਰਗੀ ਵੀ ਹੈ ਨਹੀਂ। ਫੂਕ ਛਕਾਉਣਾ ਹੈ ਮੈਨੂੰ? ਲੱਖ ਛਕਾਉਣੇ ਹੋਣਗੇ ਤਾਂ ਤੈਨੂੰ ਛਕਾਵਾਂਗੇ ਗੁਲਗਲੇ। ਤੇ ਹੋਰ ਕੀ ਕਰੇਗਾ ਮੇਰੇ ਵਾਸਤੇ? ਤੈਨੂੰ ਤਾਂ ਹੱਥਾਂ ਤੇ ਚੱਕ ਕੇ ਬੁੱਚੀਆਂ ਪਾਉਂਗਾ। ਬੁੱਚੀਆਂ ਪਾਉਂਦਾ ਰਹਿੰਦਾ ਨੀ ਮੁੰਡਾ ਮੁਟਿਆਰ ਦੀਆਂ। ਬੁੱਚੀਆਂ ਤਾਂ ਮੈਂ ਸੰਗ ਦੇ ਨੇ ਉਈ ਕਹਿਤਾ, ਕਹਿਣਾ ਤਾਂ ਕੁਛ ਹੋਰ ਸੀ। ਕੀ? ਆ ਛੱਡ, ਉਹ ਵਿਆਹ ਤੋਂ ਮਗਰੋਂ ਕਹੂੰ। ਹੁਣ ਤਾਂ ਬਸ ਇੰਨਾ ਦੱਸ ਦੇਣਾ ਵੀ ਤੇਰੇ ਤਰ੍ਹਾਂ ਜੀ ਹੱਥ ਤੇ ਕੋਲਾ ਧਰ ਦਈਏ, ਉਹ ਵੀ ਸੋਨੇ ਦੀ ਡਲੀ ਬਣ ਜੇ। ਵੇ ਹੋਲੀ ਬਰਛਾ ਵੀਰ ਹੈ ਮੇਰਾ, ਜਾਨੋ ਮਾਰ ਦੂ ਤੈਨੂੰ। ਉਹਨੇ ਕੀ ਮਾਰਨਾ, ਨੀ ਕਤਲ ਤਾਂ ਮੈਨੂੰ ਤੇਰੀਆਂ ਅੱਖਾਂ ਨੇ ਕਰਤਾ। ਹੁਣ ਆ ਲਾਸ਼ ਨੂੰ ਮਾਰ ਕੇ ਉਹਨੇ ਗਾਹ ਪਟਿਆਲੇ ਵਾਲੇ ਰਾਜ ਤੋਂ ਹਾਥੀ ਨਾਮ ਚ ਲੈਣਾ। ਓਏ ਓਏ ਮਾਥੀਆਂ ਚੋਂ ਵੀ ਖਸੂ ਆਉਣ ਲਾ ਦੀ, ਕੁੜੀ ਕਾਹਦੀ ਆ ਇੱਤਰ ਫਲੇਲ ਦੀ ਸੀਸੀ ਹੋਈ ਆ। ਤੇਰਾ ਦਿਓਰ ਮੈਨੂੰ ਪੱਟਣ ਨੂੰ ਫਿਰਦਾ। ਸਾਡਾ ਗਿਰਦਾਰੀ ਹੈ ਤਾਂ ਸਿੱਧਾ, ਪਰ ਦੇਖ ਲੈ ਜ਼ਮੀਨ ਸੋਹਣੀ ਆਉਂਦੀ ਆ। ਜ਼ਮੀਨ ਦਾ ਤਾਂ ਪਤਾ ਨਹੀਂ, ਪਰ ਜ਼ਮੀਰ ਦਾ ਬਹੁਤ ਸੋਹਣਾ ਹੈ ਤੇਰਾ ਦਿਓਰ। ਜਿੰਦਰ ਗਿਰਦਾਰੀ ਕਿਵੇਂ ਲੱਗਿਆ? ਠੀਕ ਸੀ ਵਾ, ਐਡੀ ਕੋਈ ਖਾਸ ਗੱਲ ਨਹੀਂ, ਪਰ ਤੇਰੀਆਂ ਅੱਖਾਂ ਤਾਂ ਕਹਿੰਦੀਆਂ ਨੇ ਕਿ ਸਾਡਾ ਗਿਰਦਾਰੀ ਖਾਸੋ ਖਾਸ ਹੈ। ਆਸ਼ਕ ਨਾ ਵਿੰਗ ਵਲੇਵੇ ਚ ਪਾ ਕੇ ਗੱਲਾਂ ਕਰਦੇ ਨੇ, ਪਰ ਤੁਹਾਡੇ ਵਾਲਾ ਇਹ ਤਾਂ ਸਿੱਧਾ ਹੀ ਇਹੋ ਜਿਹੀ ਗੱਲ ਮਾਰਦਾ ਕਿ ਜਨ ਹੱਥਾਂ ਚ ਆ ਜਾਂਦੀ ਹੈ। ਹਾਂ ਸਾਡਾ ਗਿਰਦਾਰੀ ਹੈ ਤਾਂ ਬੜਾ ਸਿੱਧਾ,
ਐਨਾ ਵੀ ਸਿੱਧਾ ਨਹੀਂ ਹੈਗਾ ਪਰ ਤੇ ਕੰਮਾਂ ਵਾਲੇ ਉਹਨੂੰ ਸਾਰਾ ਕੁਝ ਪਤਾ ਉਹ ਵੇਖੋ ਬੀਬੀ ਮੈਨੂੰ ਤਾਂ ਦੋ ਹੀ ਜ਼ਖਮੀਆਂ ਲੱਗਦੀਆਂ ਤੂੰ ਦੱਸ ਕਿਹੜੀ ਨੂੰ ਹਾਂ ਕਰੀਏ साडे चल देना बंबे नू ट्रक नी घर भी ए कच्चा कच्ची बालियां दी छत नी बालियां दी छत नी भावे पैसा ना कमाउणा सानू आया आउंदियां ने दिलदारियां मौजां लुटेंगी कपा दिए फुटिए नी जट नाल ला लै यारियां मौजां लुटेंगी कपा दिए फुटिए नी जट नाल ला लै यारियां हो तू ता बस बेड़े चों उड़ामी कुगी कागनी आपे जट तर लूगा छोलियां दा सागनी हो तू ता बस बेड़े चों उड़ामी कुगी कागनी आपे जट तर लूगा छोलियां दा सागनी असी रांझे दी नस्ल विचों योनियां जीने सी कदी मजां चारियां मौजां लुटेंगी कपा दिए फुटिए नी जट नाल ला लै यारियां मौजां लुटेंगी कपा दिए फुटिए नी जट नाल ला लै यारियां तेरी मेरी जोड़ी दो बुत एक जिंदनी पल च पुला दूं तेनू पेकियां दा पिंडनी तेरी मेरी जोड़ी दो बुत एक जिंदनी पल च पुला दूं तेनू पेकियां दा पिंडनी चुल्ला एक ते सेकांगे अपां दोनी पखदियां वेखी हारियां मौजां लुटेंगी कपा दिए फुटिए नी जट नाल ला लै यारियां पर जिहड़ी तेरे पुत नाल लावां लाऊगी ना लुट्टूगी मौजां ही आ वेख किदा दा आ बड़ा सोहणा सोहणा आ पण लगदा मैं आ वाला पाऊं हां ये बूटियां बहुत सोहणियां सोहणियां आ वेख हाय ओ मेरे नाल तां लीड़े चंगे ने जिहड़े थोड़े दोहां दे नाल लगे खड़े ने तू मैं मर गई मरिया तां जट खड़ा है तेरे ते वे तैनूं संग नहीं आउंदी ला हुण संग संग च झुग्गा चौड़ थोड़ी कराउणा ओ तुसीं दरवाजा खोलो मैं तां थोड़े दोहां दा मेच लैके दर्जी कोलों काली सूफ दीआं कुड़तीआं ते सलवारां बणा देणीआं ने नाल लै लेणीआं तिल्ले वालीआं जुत्तीआं ओही जुत्तीआं तेरे पैणीआं च होर अग्गे बोलिआ ओ जुत्तीआं नहीं भाबी सिआ हुण तां मुंदीआं पैणीआं ने तूं इहनां दोहां चों इक दी उंगली दा नाप लै ला सोने दी छाप ते नक चढ़वा दूं नीलम नीलम ओ भाबी जी टाकीआं मारीआं बंद करेंगी मैं कुड़ी किवें पट्टूंगा ओ मैं पट्टिआ जाणा ओ चल यार अग्गे लाणेदार नहीं पट्टी जा रही आ भाई अगर आप दे भाई दे सॉरी आया थोड़ा मोटा टीचर मुखौलता करूगा ही तू कमरा इना करदा री
ਦੇਖਦਾ ਕਿਹੜਾ ਬੋਲਦਾ ਤੈਨੂੰ। ਉਹ ਬੋਲਣ ਵਾਲੀ ਗੱਲ ਨੀ ਪ੍ਰਾਹੁਣਿਆ, ਇਹ ਤਾਂ ਗੱਲਾਂ ਹੀ ਜੁੱਤੀਆਂ ਖਾਣ ਵਾਲੀਆਂ ਕਰਦਾ। ਉਹ ਨਿਆਣ ਮਾਤਾ ਹੈ ਮਾਸੜ ਜੀ, ਇਹਦੇ ਕਹਿਣ ਦਾ ਉਹ ਮਤਲਬ ਨੀ ਹੋਣਾ। ਨਹੀਂ ਨਹੀਂ ਜੇਠੂ ਬਾਈ, ਮੇਰੇ ਕਹਿਣ ਦਾ ਮਤਲਬ ਤਾਂ ਉਹੀ ਸੀ। ਬਾਈ ਕੁੜੀਆਂ ਕਾਹਦੀਆਂ ਨੇ, ਚੁੰਬਕੇ ਨੇ, ਜਿੱਧਰ ਨੂੰ ਜਾਂਦੀਆਂ ਨੇ ਮੈਂ ਤਾਂ ਉਧਰ ਨੂੰ ਖਿੱਚਿਆ ਜਾਂਦਾ ਵਾ। ਟੱਕਰੇ ਜੀਜਾ ਤੂੰ ਗਰਦਾਰੀ ਨੂੰ ਛਿੱਲ ਜਿਹੜਾ ਸਾਡੀਆਂ ਕੁਆਰੀਆਂ ਕੁੜੀਆਂ ਨੂੰ ਛੇੜਦਾ। ਉਹ ਮੈਂ ਕਿਹੜਾ ਵਿਆਹ ਹੋਇਆ ਵਾ, ਮੈਂ ਵੀ ਤਾਂ ਕੁਆਰਾ ਹੀ ਆ। ਤੂੰ ਤਾਂ ਭਾਈ ਛੜਾ ਹੈ। ਛੜੇ ਦੇ ਗਾਹ ਦਿਲ ਹੀ ਹੁੰਦਾ ਹੈਗਾ, ਨਾਲੇ ਮੈਂ ਕੁੜੀਆਂ ਛੇੜੀਆਂ ਛੁੜੀਆਂ ਨੀ, ਮੈਂ ਤਾਂ ਵਿਆਹ ਕਰਾਉਣਾ। ਮੈਨੂੰ ਸਰਜੀਤ ਤੇ ਜਿੰਦਰ ਦੋਨੇ ਪਸੰਦ ਨੇ, ਜਿਹੜੀ ਮੰਨਦੀ ਆ ਉਹਦੇ ਨਾਲ ਕਰਾ ਦੋ। ਓਏ ਮੈਂ ਇੱਥੇ ਕੱਢ ਦੂੰ ਧਰਤੀ 'ਚ। ਓਏ ਉਹ ਤੂੰ ਪਹਿਲਾਂ ਤੈਨੂੰ ਨੀ ਧਰਤੀ ਤੇ ਗੁੰਡੋਏ ਵਾਂਗੂ ਲਟਾ ਦੂੰ, ਹਿਸਾਬ ਨਾਲ ਗੱਲ ਕਰ। ਨਾ ਹਿਸਾਬ ਨਾਲ, ਹੁਣ ਇਹਨੂੰ ਸ਼ਗਨ ਪਾ ਦਈਏ। ਹਾਂ ਇਹ ਗੱਲ ਠੀਕ ਹੈ, ਪਾ ਦੋ ਸ਼ਗਨ, ਪਰ ਪਹਿਲਾਂ ਮੈਨੂੰ ਸੋਚ ਲੈਣ ਦੋ ਮੈਂ ਕਿਹਦੇ ਨਾਲ ਵਿਆਹ ਕਰਾਉਣਾ। ਸਾਰਿਆਂ ਦੇ ਵਿੱਚ ਦੀ ਕੱਢ ਦੂੰ। ਉਹ ਤੂੰ ਠੰਡ ਰੱਖ ਜੱਗਰਾ, ਗਰਦਾਰੀ ਬੰਦਾ ਬਣ ਕੇ ਪਿੰਡ ਨੂੰ ਵਗ ਜਾ। ਫਿਰ ਮੈਂ ਦੋਹਾਂ ਕੁੜੀਆਂ ਨੀ ਨਾ ਹੀ ਸਮਝਾਂ। ਉਹ ਤੂੰ ਜਾ ਭਾਈ। ਇੱਕ ਵਾਰੀ ਕੁੜੀਆਂ ਨੂੰ ਤਾਂ ਪੁੱਛ ਲਓ। ਗਰਦਾਰੀ ਚੰਗੀਆਂ ਕੁੜੀਆਂ ਸੀ ਬੇਬੇ, ਸਰਜੀਤ ਤੇ ਜਿੰਦਰ। ਮੈਂ ਤਾਂ ਉਹਨਾਂ ਦਾ ਦਿਲ ਤੇ ਨਾਂ ਵੀ ਲਿਖਾ ਲਿਆ ਸੀ, ਪਰ ਮੈਨੂੰ ਲੱਗਦਾ ਉਹ ਤੇਰੇ ਪੁੱਤ ਲਈ ਬਣੀਆਂ ਹੀ ਨਹੀਂ ਸੀ। ਬਾਪੂ ਰਸਾ ਹੈਗਾ? ਹਾਂ ਲੈਣੇ। ਨਾ ਨਾ, ਘਰ ਵਾਲੀ ਨੂੰ ਪੀਂਗ ਪਾ ਕੇ ਦੇਣੀ ਹੈ। ਆ ਦੇਖ ਲੈ, ਪੀਂਗਾ ਪਾਪਾ ਦਿੰਦਾ ਤੇ ਤੂੰ? ਉਹ ਬਾਪੂ ਇਹ ਪੀਂਗਾ ਹੀ ਪਾਪਾ ਦਿੰਦਾ, ਝੂਟੇ ਤਾਂ ਕੋਈ ਹੋਰ ਹੀ ਲੈਂਦਾ। ਮਾਰੂ ਗੱਲ ਦੇਖ, ਭੌਂਕੀ ਜਾਂਦਾ ਬੁੱਗ, ਐ ਬੋਲੀ ਜਾਂਦਾ। ਅੱਛਾ ਕਰਦੀਆਂ ਮੰਨੀਆਂ ਮੁੰਨੀਆਂ, ਮੈਂ ਨਹੀਂ ਝੁਲਸਣੀਆਂ ਇਹ। ਝੁਲਸਲਾ ਬਾਪੂ, ਦਾਲ ਤਾਂ ਬਾਹਲੀ ਸਵਾਦ ਬਣੀ ਆ, ਪਰ ਲੈ ਢਿੱਡ। ਉਹ ਜਿਹਦੇ ਪਿਓ ਦਾ ਸੀਨਾ ਛਲਣੀ ਹੋਇਆ ਪਿਆ ਹੋਵੇ ਨਾ, ਉਹਦਾ ਢਿੱਡ ਤਾਂ ਜ਼ਹਿਰ ਨਾਲ ਹੀ ਭਰੂ। ਉਹ ਜ਼ਹਿਰ ਨਾਲ ਢਿੱਡ ਭਰਿਆ ਨਹੀਂ ਭਰਿਆ, ਤੂੰ ਕਿਵੇਂ ਦੱਸੇਗਾ? ਜ਼ਹਿਰ ਖਾ ਕੇ ਤੂੰ ਮਰ ਨਹੀਂ ਜਾਏਗਾ। ਵੇ ਚੁੱਪ ਨਹੀਂ ਕਰਦਾ, ਬੇਅਕਲਾ ਜਿਹਾ। ਉਹ ਖੜ ਜਾ ਭਾਬੀ। ਬਾਪੂ ਸਿੰਘ ਜੀ, ਮੈਨੂੰ ਦੱਸ ਤੇਰਾ ਸੀਨਾ ਕਿਹੜਾ ਛਲਣੀ ਹੋ ਗਿਆ? ਚੰਗਾ ਭਲਾ ਬੈਠਾ ਤੂੰ। ਵੇ ਜਿਹੜੀ ਤੇਰੇ ਨਾਲ ਕੁੱਤੇ ਖਾਣੇ ਤਾਰੋ ਭੈਣ ਦੇ ਪੇਕਿਆਂ ਨੇ ਕੀਤੀ ਆ ਨਾ, ਉਹ ਗੱਲ ਕਰਕੇ ਬਾਪੂ ਦੁਖੀ ਆ। ਅੱਛਾ ਜੀ। ਆਹੋ ਜਿਹੜੀ ਉੱਥੇ ਸਿੱਤ ਖੇਪ ਪਾ ਕੇ ਆਇਆ ਨਾ, ਇੱਥੇ ਸਾਰੇ ਪਿੰਡ ਚ ਥੂ ਹੋਈ ਪਈ ਆ। ਮੈਂ ਸ਼ਰੀਕੇ ਚ ਦੱਸ ਕਿਹਨੂੰ ਮੂੰਹ ਦਿਖਾਵਾਂ? ਐਡੀ ਬੜੀ ਗੱਲ ਹੋ ਗਈ ਬਾਪੂ ਸਿੰਘ ਜੀ। ਆਹੋ ਕੁੜੇ ਜੀਤ ਗੁਰੇ, ਉਹ ਭਾਈ ਤੂੰ ਪੇਕੇ ਤਾਂ ਜਾਣੀ ਆ ਜਣੇਪੇ ਖਾਤਰ, ਇਹਨੂੰ ਵੀ ਨਾਲ ਲੈ ਜੀ, ਨਾਲੇ ਤਾਂ ਤੈਨੂੰ ਛੱਡਿਆ ਉਹ, ਨਾਲੇ ਇੱਥੇ ਦੀ ਤੋਏ ਤੋਏ ਤੋਂ ਬਚੂ। ਉਹ ਲੈ ਬਾਪੂ ਸਿੰਘ ਜੀ, ਮੇਰੀ ਤਾਂ ਪਹਿਲਾਂ ਹੀ ਭਾਬੀ ਨਾਲ ਅੱਟੀ ਸੱਟੀ ਲੱਗੀ ਹੋਈ ਆ, ਮੈਂ ਤਾਂ ਜਾਣਾ ਹੀ ਜਾਣਾ। ਭਾਬੀ ਸਿੰਘ ਜੀ, ਇਸੇ ਖੁਸ਼ੀ ਦੇ ਵਿੱਚ ਸੱਟ ਕੇ ਉਹ ਸ਼ੱਕਰ ਨਾਲ ਲਿਬੇੜ ਕੇ ਦੋ ਰੋਟੀਆਂ ਹੋਰ। ਅੱਠ ਤਾਂ ਤੂੰ ਪਹਿਲਾਂ ਹੀ ਲਿਬੇੜ ਚੁੱਕਿਆ। ਹੋ ਗਿਆ, ਉਹ ਕੋਈ ਬੌੜ ਛੱਡੀਆਂ ਨਹੀਂ ਆ ਭਾਬੀ, ਹਲੇ ਤਾਂ ਮਸਾਂ 9 ਖਾਧੀਆਂ ਮੈਂ। ਵੇ ਕਮਲਿਆ, 8-9 ਤੋਂ ਘੱਟ ਹੁੰਦੀਆਂ ਨੇ। ਓਸ਼ਾ ਹੀ, ਇਹ ਤਾਂ ਅਕਲ 3 ਦਾ ਵੇਰੀ ਹੈ। ਪਰ 13 ਤਾੜੀਆਂ ਬਾਪੂ ਸਿੰਘ ਜੀ, ਤੂੰ ਗਿਰਦਾਰੀ ਹੋ ਰਹੇਗਾ, ਗਿਰਦਾਰੀ। ਸਤਿ ਸ੍ਰੀ ਅਕਾਲ ਸਲੀਮੋ ਤਾਈ। ਜਿਉਂਦੀ ਰਹਤੀ ਏ, ਸੁਖੀ ਬਸੇ। ਆ ਜਾ ਜੀਤ, ਪ੍ਰਾਹੁਣੇ ਵਾਸਤੇ ਦਾਣੇ ਪਵਾ ਲੈ। ਇਹ ਮੇਰਾ ਪ੍ਰਾਹੁਣਾ ਨੀ ਤਾਈ, ਇਹ ਤਾਂ ਮੇਰਾ ਜੇਠ ਆ। ਅੱਛਾ, ਨੀ ਉਹੀ ਅਭੀ ਬੜ ਜਾ ਜਿਹਨੇ ਤੇਰਾ ਸਾਕ ਮੋੜਿਆ ਸੀ। ਉਹੀ ਆ, ਇਹਦਾ ਘਰ ਵਾਲਾ ਤਾਂ ਭੰਗੀ ਆ, ਮੈਂ ਤਾਂ ਸਿੱਧਾ ਸਾਦਾ। ਉਹ ਸਾਕ ਕਰਾਉਣਾ ਹੁਣ ਕਰਾ ਲਾ, ਹੁਣ ਨੀ ਮੋੜਦਾ। ਇਹਦਾ ਕਿਵੇਂ ਝੇਡਾਂ ਕਰਦਾ ਭਾਈ ਦੇ ਸਹੁਰੀ ਆ ਕੇ? ਇਹਦਾ ਇੰਨਾ ਕੀ ਦਿਮਾਗ ਆ ਤਾਈ? ਇਹ ਤਾਂ ਲੱਗ ਗਿਆ ਮੈਨੂੰ ਪਤਾ ਗੱਲਾਂ ਸੁਣ ਕੇ। ਹੁਣ ਤੂੰ ਲੱਡੂ ਖਵਾਉਣ ਲਈ ਤਿਆਰ ਹੋ ਜਾ, ਮੁੰਡਾ ਹੀ ਹੋਊ। ਤੈਨੂੰ ਕਿਵੇਂ ਪਤਾ?
मेनू बख्शा अल्लाह ताला दी मेनू सब पता लग जांदा की होना है। अच्छा फिर दस मेरा ब्याह कदों होऊगा ते किथे होऊगा? तुरदा नहीं इत्थे ही डेरा ला के बह गया। दे ओदा जवाब बुढ़िए। कदों होऊ किथों होऊदा ता मेनू पता नहीं। कुड़िए नू एहे जी मिलू खड़खड़ लोकी देखणगे नाले लोके ਵੀ ਆ ਹੋਰ ਪਰੀ ਕਿੱਥੋਂ ਲਿਆਇਆ ਇਹਦੀ ਭੈਣੋ ਸਾਲਾ ਸਾਡੇ ਪਿੰਡੋਂ ਨਾ ਲੈ ਜੇ ਕਿਸੇ ਨੂੰ ਪੱਟ ਕੇ ਉਹ ਥੋਲੂ ਤੂੰ ਆਪਣੀ ਭੈਣ ਦਾ ਧਿਆਨ ਰੱਖੀ ਚੱਲ ਓਏ ਉਹ ਦਹੀਂ ਲਿਆ ਮੈਂ ਨਾਲਾ ਲਿਆਈ ਲਿਆਈ ਮੈਂ ਲੈਣਾ ਲੈ ਲੈ ਭਾਈ ਉਹ ਲਿਆ ਭਾਈ ਜਦੋਂ ਕੋਠੇ ਤੇ ਖੜ ਕੇ ਕੇਸ ਸਕਾਵੇ ਉਹਦੇ ਕੇਸਾਂ ਚੋਂ ਡਿੱਗਦੇ ਪਾਣੀ ਦੇ ਛਿੱਟੇ ਸੂਰਜ ਦਾ ਵੀ ਸੀਨਾ ਠਾਰ ਦੇਣ। ਨੀ ਤੂੰ ਤੀਰਾ ਨਾਲ ਤਿੱਖਾ ਰੱਖੇ ਸੁਰਮਾ ਕਿੱਥੋਂ ਸਿੱਖਿਆ ਮੜਕ ਨਾਲ ਤੁਰਨਾ ਨੀ ਤੂੰ ਤੀਰਾ ਨਾਲ ਤਿੱਖਾ ਰੱਖੇ ਸੁਰਮਾ ਕਿੱਥੋਂ ਸਿੱਖਿਆ ਮੜਕ ਨਾਲ ਤੁਰਨਾ ਨੀ ਚੁੰਨੀ ਨਾਲ ਨੈਣ ਢੱਕ ਕਾਰਨ ਬਣਨ ਤਬਾਹੀ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ। ਕੰਮਾ ਨੀ ਕੰਮਾ ਕੀ ਕਰੀ ਜਾਂਦੀ ਹੈ? ਆ ਗਈ ਭੈਣੇ, ਜਾ ਕੇ ਡੰਗਰਾਂ ਨੂੰ ਪੱਠੇ ਪਾਇਆ। ਹਾਂ ਠੀਕ ਹੈ। ਕੰਮੋ ਕਿੰਨੀ ਸੋਹਣੀ ਹੈ ਬੇਬੇ, ਸੁਰਜੀਤ ਤੇ ਜਿੰਦਰ ਤਾਂ ਇਹਦੇ ਪਾਇਆ ਵਰਗੀਆਂ ਵੀ ਹੈ ਨਹੀਂ ਸੀ। ਦੇਖਿਆ ਤੂੰ ਚੱਜ ਨਾਲ, ਮੈਨੂੰ ਪਹਿਲੀ ਵਾਰੀ ਹੈ, ਇੰਨੀ ਛੇਤੀ ਪਸੰਦ ਆ ਗਈ ਮੈਂ ਤੈਨੂੰ। ਮੇਰੀ ਪਸੰਦ ਨਾ ਪਸੰਦ ਦਾ ਫੈਸਲਾ ਤਾਂ ਝੱਟ ਜੀ ਹੋ ਜਾਂਦਾ ਜੀ। ਮੈਨੂੰ ਤੇਰੇ ਕੋਲ ਪਹਿਲੀ ਵਾਰੀ ਜੱਚ ਗਿਆ, ਭਾਵੇਂ ਕੱਪੜਾ, ਲੀੜਾ, ਬੰਦਾ, ਜਨੌਰ, ਡੰਗਰ, ਦੂਜੀ ਵਾਰੀ ਆਪਣੀ ਗੱਲ ਨਹੀਂ ਬਣਦੀ ਹੈਗੀ। ਅੱਛਾ ਜੀ, ਮੇਰੇ ਚ ਕੀ ਜੱਚ ਗਿਆ ਤੈਨੂੰ? ਤੂੰ ਤਾਂ ਢਾਬੇ ਦੇ ਫੁੱਲ ਕੇ ਵਰਗੀ ਹੈ, ਨਰਮ ਮਟਿਆਰ। ਹਾਏ ਬੇਸ਼ਰਮ ਕੁੱਤੇ ਵਰਗਾ ਕਿਵੇਂ ਬੋਲਦਾ? ਹਾਏ ਹਰਾਮਪੜ ਜੀ, ਕਿਵੇਂ ਸੰਗਦੀ ਹੈ? ਸਿਧਰਾ ਜਿਆ। ਹਾਏ ਚਲਾਕੋ ਜੀ, ਜਿਵੇਂ ਜਾਦੂ ਆਉਂਦਾ ਨਾ, ਮੈਂ ਸੁਰਮਾ ਬਣ ਕੇ ਤੇਰੀਆਂ ਅੱਖਾਂ 'ਚ ਵੜ ਜਾਣਾ ਸੀ ਤੇ ਤੈਨੂੰ ਤਵੀਤ ਬਣਾ ਕੇ ਆਪਣੇ ਗਲ 'ਚ ਪਾ ਲੈਣਾ ਸੀ। ਹਾਏ ਤੂੰ ਤੇ ਡੋਰ ਦੇ ਪਿੰਨੇ ਵਾਂਗੂ ਉੱਧਰ ਦਾ ਹੀ ਤੁਰਿਆ ਜਾਂਦਾ। ਓ ਆ ਕੀ ਹੋ ਰਿਹਾ? ਹਾਂ ਮੋਹ ਪਿਆਰ ਦੀਆਂ ਗੱਲਾਂ। ਹਾਂ ਮੇਰੇ ਜੀਜੇ ਦੇ ਜੀਜੇ ਦਾ ਭਾਈ ਹੈ। ਹਾਂ ਮੱਗਰ ਸਿੰਘ ਸੰਧੂ। ਆ ਬੱਲੀ ਨਾਲ ਦੇ ਪਿੰਡੋ ਲਾਹੌਰੋਂ ਪੜ ਕੇ ਆਇਆ। ਹਾਂ ਲਾਹੌਰ ਖੜਾ, ਦੱਸਣ ਤਾਂ ਐ ਲੱਗਿਆ ਜਿਵੇਂ ਬੜਾ ਦਿੱਲੀ ਦੱਖਣੋਂ ਪੜ ਕੇ ਆਇਆ ਹੋਵੇ। ਬੱਲੀ ਤੂੰ ਇੱਧਰ ਕੀ ਕਰਦਾ? ਓ ਮੇਰੇ ਸਾਈਕਲ ਦੀ ਹਵਾ ਨਿਕਲ ਗਈ ਸੀ, ਮੈਨੂੰ ਲੱਗਿਆ ਤੁਹਾਡੇ ਵੱਲੇ ਪੰਪ ਹੋਏਗਾ। ਤੇਰੇ ਲਵੇ ਸਾਈਕਲ ਹੈ? ਸਾਡੇ ਪੰਪ ਕਿੱਥੇ? ਜੀਜੇ ਲਵੇ ਕਿਹੜਾ ਸਾਈਕਲ ਹੈ? ਲਾ ਪੰਪ ਕੀ ਕਰਨਾ, ਉਹ ਸਾਈਕਲ 'ਚ ਫੂਕਤਾ ਮੈਂ ਮੂੰਹ ਨਾ ਭਰ ਦੂ। ਮੈਂ
फूक तो पूरी लगती है, भुलेखा पै गया लगता पतंदर नूं। चल आप पता किड़ा मारीए। मेरे लिए रिश्ता आया पटियाले तो, फिर मेरे नाल व्याह नहीं कराना? कराना है? मैं पंडतां दा मुंडा ते तू जट्टां दी कुड़ी, किसे ने करना ही नहीं अपना। आहो जीजे ने भी हाँ नहीं करनी, जे मेरे माँ प्यो जिंदा होंदे ना ते शायद हाँ कर देंदे। हुण तां सारी जिंदगी कमों दे कम ही करने आ मगर सिया, ओह भी गिरधारी लाल बन के। ओ जदों जाया करूगी कमों पट्ठे वड्ढण, नी तेरे नाल नाल चलू नी गिरधारी लाल, शावा नी गिरधारी लाल। मन मेरी यही करना पैना। देख ला मर्जी है तेरी, जे तू ये कर सकती है तो मैं तेरे नाल। यही करना पैना जे सारी उम्र कट्ठे रहना है तो। ठीक है फिर। हाय कम्मों नू बिठा लिया करना गद्दी ते, ते मुंडा साडा बैठिया करू डंडे ते, तड़के ही निकल जाया करना वा। आ थोड़े नू मुड़िया करांगे घूम फिर के। गिरधारी लाल ओए ओए ओए। शुक्र बाबे दा मैं कल्ला ही सी, जे किते कम्मों हुंदी जा जांदी हो जानी सी, बेचारी दा हत्थ पैर टुट जांदा। रोटी मैनू बनाउणी पिया करनी सी। हाय ओए रोटी पुसना रखी, चल तेरे हत्थ तो मैं बिना गिने दिन रात खा सकदा। वे हौली बोल, एहो जियां गल्लां मलकड़े खुसर फुसर करके करदे हुंदे ने। ओ शाही फिर ऐ कर, मक्खण नाल चुपड़ के राड़ियां होईयां लैके आ। पुखड़ ओए रज्जी होईए, मेरे अल्लो तेनू पक्की हां है, तेरा मत कहदा है। वे जदों दा तेनू मैं वेख्या है ना, बिना झांझरां तो छण छण करदी फिरदी आ। आ गल सुन के बुरकी सीधी कड़ुप करके अंदर गई। बाकी दियां गल्लां बाद च करांगे, डंगर आले चाजी। बीबी तेरे पुत्र नू डंगर आले च बुलाउंदी आ कल्ले नू, देखी कुछ उच्चा नी वजदा उहो जिहा। हाय की कहिंदा सी गिरधारी? कहिंदा मेरी भाभी दा ख्याल रखियो, पूरी सेवा करियो। ਇਹ ਬਿੰਬੜ ਜਿਹਾ ਇੰਨੀਆਂ ਸਿਆਣੀਆਂ ਗੱਲਾਂ ਕਿਵੇਂ ਕਰ ਗਿਆ? ਮੈਨੂੰ ਕੀ ਪਤਾ, ਤੂੰ ਜਾਣੇ ਤੇ ਤੇਰਾ ਦਿਓਰ ਨਹੀਂ, ਉਹ ਜੇਠ ਹੈ ਇਹਦਾ। ਕੰਮੋ ਇੱਕ ਰੋਟੀ ਦੇ ਕੇ ਜਾਈ। ਕੀ ਕਿਹਾ? ਉੱਚੀ ਬੋਲ, ਐਂ ਕਿਉਂ ਬੋਲਦਾ ਜਿਵੇਂ ਮੂੰਹ ਸੀਤਾ ਹੁੰਦਾ? ਭਾਬੀ ਮੇਰੇ ਪੁੱਤ ਦੀ ਉਹ ਟੰਗੜਾਈ ਜਾਂਦੀ ਹੈ ਬੰਦੇ ਦੀ ਵਿੱਚ। ਰੋਟੀ ਦੇ ਕੇ ਜਾਇਓ ਇੱਕ। ਜਾਦੇ ਆ ਜਾਦੇ ਆ। ਨੇੜੇ ਆ ਜਾ ਤੇਰੇ। ਹੋਰ ਕਿੰਨਾ ਨੇੜੇ ਆਵੇਂਗਾ, ਦਿਲ ਚ ਘਰ ਪਾ ਲਿਆ ਤੂੰ। ਹਾਏ ਇਦਾਂ ਨਾ ਕਹਿ, ਮੈਨੂੰ ਹੋਰ ਹੋਰ ਜਿਹਾ ਹੁੰਦਾ। ਕਿੰਨੀਆਂ ਕਾਲੀਆਂ ਨੇ ਨੇੜੇ ਆਉਣ ਦੀਆਂ, ਹੁਣ ਆਰਾਮ ਨਾਲ ਗੱਲ ਕਰ, ਬਥੇਰੀ ਹੋ ਗਈ ਖੁਸਰ ਫੁਸਰ। ਜੀ ਕਰਦਾ ਤੈਨੂੰ ਖਿੱਚ ਕੇ ਕੋਲ ਨੂੰ ਕਰਲਾ, ਤੈਨੂੰ ਗੱਟ ਗੱਟ ਕਰਕੇ ਪੀ ਜਾ ਮੈਂ। ਵੇਖੋ ਜੀਆਂ ਗੱਲਾਂ ਕਿੱਥੋਂ ਸਿੱਖੀਆਂ ਨੇ। ਉਹ ਸੱਥ ਚ ਸਾਰੇ ਇਹੋ ਜਿਹੀਆਂ ਗੱਲਾਂ ਕਰਦੇ ਆ, ਬੁੜੇ ਜ਼ਿਆਦੇ ਕਰਦੇ ਆ। ਹਾਏ ਮੈਂ ਮਰ ਜਾਵਾਂ। ਉਹ ਸੱਚੀ ਉਹ ਤਾਂ ਤੀਵੀਂ ਦੀ ਅੱਖ ਨਾਲ ਤਲਾਸ਼ੀ ਲੈਂਦੇ ਆ। ਝੂਠਾ, ਸੌ ਲੱਗੇ ਵੱਟੇ ਮਹਾਰਾਜ ਦੀ। ਅੱਛਾ ਇੱਕ ਗੱਲ ਦੱਸ, ਤੂੰ ਸੱਚੀ ਮੈਨੂੰ ਪਸੰਦ ਕਰਦਾ? ਓ ਮੈਨੂੰ ਤਾਂ ਬਾਲੀ ਜੱਚ ਗਈ ਤੂੰ, ਮੈਂ ਤੇਰੇ ਜੀਜੇ ਨਾਲ ਕੱਲ ਵੀ ਗੱਲ ਕਰ ਲੈਣੀ ਆ ਵਿਆਹ ਦੀ। ਇੱਕ ਬੁੱਗੀ ਲੈ ਲਵਾਂ ਤੇਰੀ? ਬੇ ਸ਼ਰਮਾ, ਵਿਆਹ ਤੋਂ ਪਹਿਲਾਂ ਬੁੱਗੀਆਂ ਲਵੇਂਗਾ? ਜੀਜੇ ਨਾਲ ਗੱਲ ਕਰੇਗਾ ਫੇਰ ਨਹੀਂ ਹੋਣਾ ਵਿਆਹ। ਜੇ ਵਿਆਹ ਕਰਵਾਉਣਾ ਤਾਂ ਮੈਨੂੰ ਭਜਾ ਕੇ ਲੈ ਜਾ। ਭਜਾ ਕੇ ਕਿਉਂ ਲੈ ਜਾਣਾ? ਉਹ ਮੈਂ ਠੋਕ ਕੇ ਗੱਲ ਕਰੂੰਗਾ ਆਪਣੇ ਵਿਆਹ ਦੀ ਤੇਰੇ ਜੀਜੇ ਨਾਲ। ਫੇਰ ਨਹੀਂ ਹੋਣਾ ਵਿਆਹ, ਮੇਰਾ ਜੀਜਾ ਤੈਨੂੰ ਪੂਰਾ ਪਸੰਦ ਨਹੀਂ ਕਰਦਾ, ਜੀਤੋ ਦਾ ਸਾਕ ਮੋੜਤਾ ਸੀ ਤਾਂ ਕਰਕੇ। ਓ ਸ਼ਹੀ, ਹਾਂਜੀ ਲੈ ਠੀਕ ਆ ਫਿਰ, ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਤੁਸੀਂ ਤਾਂ ਵਿਆਹਣੀ ਨਹੀਂ, ਜੱਟ ਲੈ ਚੱਲਿਆ ਕੰਮ ਨੂੰ ਕੱਢ ਕੇ। ਕਮਲਿਆ ਕਦੇ ਕਦੇ ਮੈਨੂੰ ਲੱਗਦਾ ਹੈ ਕਿ ਤੇਰੇ ਖੋਪੜ ਵਿੱਚ ਨਾ ਦਿਮਾਗ ਨਹੀਂ ਪਾਇਆ ਰੱਬ ਨੇ। ਜੋ ਮਰਜ਼ੀ ਆ, ਮੈਂ ਤਾਂ ਦੱਸ ਕੇ ਹੀ ਭਜਾਊਂਗਾ। ਨਾ ਤੈਨੂੰ ਤੇਰੀ ਬੀਬੀ ਦੀ ਸੌਂ। ਲੋ ਹੁਣ ਬੀਬੀ ਦੀ ਸੌਂ ਬਹੁਤ ਹੀ, ਬੀਬੀ ਦੀ ਸੌਂ ਨਹੀਂ ਮੈਂ ਤੋੜਦਾ, ਨਹੀਂ ਤਾਂ ਮੇਰੀ ਮਰੀ ਹੋਈ ਬੀਬੀ ਨਾ ਮੈਨੂੰ ਮਿਲਣ ਨਹੀਂ ਆਉਂਦੀ। ਠੀਕ ਹੈ ਫਿਰ, ਹੁਣ ਕੱਲ ਰਾਤ ਤਿਆਰ ਰਹੀ, ਕਿਤੇ ਮੁੱਕਰ ਨਾ ਜਾਈ। ਲੈ ਜੱਟ ਤਾਂ ਮਰਦਾ ਮਰ ਜੂ, ਮੁੱਕਰ ਤਾਂ ਨਹੀਂ। ਬੀਬੀ ਭੜਕਤਾ ਤੇਰਾ ਪੁੱਤ,
ਹੁਣ ਨਹੀਂ ਬਚਦਾ। ਗਰਦਾਰੀ ਚਾਹ ਮਾਰ ਲੈ ਅੱਖਾਂ, ਕੱਲ ਨੂੰ ਅੱਖਾਂ ਵਿੱਚ ਕਸੂਨ ਦੇ ਦੇ ਕੇ ਰੋਵੇਗਾ। ਕੀ ਕਿਹਾ? ਕੁਛ ਨਹੀਂ, ਚਾਹ। ਕੁਛ ਦੂਜੂ ਕਿਆ ਲੱਗਦਾ ਵਾ, ਮੇਰੇ ਮੂੰਹ ਚ ਭਿੱਜੀ ਪਈ ਆ। ਕੰਮੋ ਪਸੰਦ ਆ ਤੈਨੂੰ? ਸੰਗ ਕਰ, ਨਿਆਣੀ ਆ ਹਜੇ। ਨਿਆਣੀ ਨਿਊਣੀ ਨੀ, ਤੇਰੇ ਤੋਂ ਵੀ ਜ਼ਿਆਦਾ ਚੰਟਾ ਉਹ। ਅੰਦਰੋਂ ਤਾਂ ਮੈਂ ਵੀ ਨਿਆਣਾ ਹੀ ਆ। ਕਰਾਂ ਫਿਰ ਵੀਰੇ ਨਾਲ ਵਿਆਹ ਦੀ ਗੱਲ? ਹੈ ਕਮੀਨਾ, ਲੈ ਦੱਸ ਵਿਆਹ ਨੀ ਕਰਾਉਣਾ? ਯਾਰ ਭੱਜਣਾ ਕਿਉਂ ਹੈ, ਜਦੋਂ ਭਾਬੀ ਤਾਂ ਵਿਆਹ ਲਈ ਤਿਆਰ ਹੈ। ਮੈਂ ਦੱਸਿਆ ਸੀ ਨਾ, ਮੇਰਾ ਜੀਜਾ ਤੈਨੂੰ ਪੂਰਾ ਪਸੰਦ ਨਹੀਂ ਕਰਦਾ। ਫਿਰ ਤਾਂ ਭੱਜਣਾ ਹੀ ਪੈਣਾ ਮੈਨੂੰ ਲੱਗਦਾ। ਓਏ ਉੱਠ, ਓਏ ਉੱਠ, ਹੌਲੀ ਜੀ ਆਵਾਜ਼ ਚ ਬੋਲੀ, ਬਣ ਜਾ ਮਿਰਜ਼ਾ ਤੇ ਲੈ ਜਾ ਮੈਨੂੰ, ਚੱਲ ਉੱਠ। ਸਵੇਰੇ ਚੱਲਾਂਗੇ, ਸੌਣ ਲੈਣ ਦੇ ਹੁਣ। ਸੌਣ ਨੂੰ ਤਾਂ ਸਾਰੀ ਉਮਰ ਪਈ ਹੈ, ਚੱਲ ਉੱਠ ਜਾ। ਕੱਲ ਤੋਂ ਸੌਣਾ ਥੋੜੀ ਆ। ਓਹੋ, ਉੱਠ ਚੱਲ। ਕੁਛ ਕਿਹਾ? ਕੁਛ ਨਹੀਂ, ਹੌਲੀ ਉੱਤਰ, ਹੌਲੀ। ਮਾਰਦਾ ਵੀ ਜੱਟ ਲੈ ਚੱਲਿਆ ਕੱਟ ਕੇ। ਮੈਨੂੰ ਲੱਗਦਾ ਆਪਾਂ ਠੀਕ ਨੀ ਕਰ ਰਹੇ। ਸਭ ਠੀਕ ਹੈ, ਤੂੰ ਜਲਦੀ ਚੱਲ। ਉਹ ਵੈਸੇ ਆ ਤਾਂ ਨਜ਼ਾਰਾ ਗਿਆ, ਰਾਤ ਦਾ ਵੇਲਾ ਤੂੰ ਤੇ ਮੈਂ, ਹੁਣ ਤਾਂ ਬਸ ਕੋਈ ਜਾਂਡਾ ਆ ਜਾਵੇ ਨਾ, ਮੈਂ ਤੇਰੇ ਪੱਟ ਦਾ ਸਿਰਹਾਣਾ ਲੈ ਕੇ ਸੌਂ ਜਾਵਾਂ ਤੇ ਮੈਂ ਤੇਰੇ ਹੱਡ ਤੋੜਦਾ। ਤੂੰ ਇੱਥੇ ਕਰਦਾ ਓਏ, ਕੁੜੀ ਵੀ ਤਾਂ ਕਰਨਾ ਆ। ਦੱਸ ਬਈ। ਧੰਨਵਾਦ ਭਰਾਵਾ ਮੈਨੂੰ ਘਰੋਂ ਲੈ ਕੇ ਆਉਣ ਲਈ, ਹੁਣ ਸ਼ੂਟ ਵੱਟ ਜਾ ਪਿੰਡ ਨੂੰ। ਮੈਂ ਸਮਝਿਆ ਨੀ। ਬੱਲੇ ਓ ਗਰਦਾਰੀ, ਤੂੰ ਹਲੇ ਤੱਕ ਨੀ ਸਮਝਿਆ? ਓਏ ਮੇਰੀ ਆ, ਮੇਰੇ ਨਾਲੇ ਜਾਊ। ਜੇ ਤੇਰੀ ਆ ਫਿਰ ਮੇਰੇ ਨਾਲ ਕਿਉਂ ਆਈ ਆ? ਕਿਉਂਕਿ ਮੇਰੇ ਤੇ ਕੋਈ ਸ਼ੱਕ ਨੀ ਕਰੂ, ਤੇ ਇਹਦਾ ਜੀਜਾ ਹੁਣ ਤੇਰੇ ਹੱਡ ਜ਼ਰੂਰ ਭੰਨੂ। ਇਹਦਾ ਮਤਲਬ ਜੋ ਤੂੰ ਕਿਹਾ ਉਹ ਸਭ ਝੂਠ ਸੀ? ਇਹ ਤਾਂ ਫਿਰ ਮਾੜੀ ਗੱਲ ਹੋਈ ਨਾ, ਪਰ ਜੇ ਹੁਣ ਮੇਰੇ ਨਾਲ ਆਈ ਹੈ, ਜਾਏਂਗੀ ਵੀ ਮੇਰੇ ਨਾਲ ਹੀ। ਕਿੱਥੇ, ਤੇਰੇ ਪਿੰਡ? ਨਾ, ਇਹ ਮੇਰੇ ਭਾਈ ਦੇ ਸਾਲੇ ਦੀ ਸਾਲੀ ਹੈ, ਉਸ ਘਰ ਦੀ ਇਮਾਨਤ ਹੈ, ਉੱਥੇ ਹੀ ਜਾਊਗੀ। ਕੀ ਕਰੇਂਗਾ ਓਏ? ਬੱਲੀ, ਬੱਲੀ, ਇਹਨੂੰ ਛੱਡ ਦੇ, ਸਿਧਰਾ ਜਿਹਾ ਹੈ, ਆਪਾਂ ਚੱਲਦੇ ਹਾਂ ਨਾ। ਸਿਧਰੇ ਤੇ ਸਿੱਧੇ ਚ ਬੜਾ ਫਰਕ ਹੁੰਦਾ, ਮੈਂ ਸਿੱਧਾ ਹੈ ਤੇ ਮੇਰੇ ਹੁੰਦੇ ਕੋਈ ਪੁੱਠਾ ਕੰਮ ਨਹੀਂ ਹੋ ਸਕਦਾ। ਕੀ ਕਰ ਲੇਗਾ ਤੂੰ? ਜੱਟ ਦਾ ਪੋਤਾ, ਸੁਹਾਗਾ ਮਾਰ ਕੇ ਜ਼ਮੀਨ ਪੱਧਰੀ ਕਰ ਦੇਈਦੀ ਆ, ਤੂੰ ਤਾਂ ਚੀਜ ਕੀ ਆ। ਬੀਬੀ ਚੱਕ ਦਾ ਫੱਟੇ ਸਾਲੇ ਦੇ, ਹੁਣ ਤਾਂ ਤੈਨੂੰ ਮੇਰਾ ਕੀਤਾ ਹੋਇਆ ਜ਼ਹਿਰ ਵਰਗਾ ਲੱਗਦਾ ਹੋਊ। ਪਰ ਇੱਕ ਗੱਲ ਯਾਦ ਰੱਖੀ, ਜਿਹੜਾ ਹੱਕ ਨਾਲ ਤੈਨੂੰ ਘਰ ਤੁਲ ਜਾਣ ਦੀ ਹਿੰਮਤ ਨਹੀਂ ਨਾ ਰੱਖਦਾ, ਉਹ ਪਿਆਰ ਕੀ ਨਿਭਾਊਗਾ? ਤੇਰੇ ਵਰਗੀ ਕੁੜੀ ਲਈ ਤਾਂ ਬੰਦਾ ਮੌਤ ਨਾਲ ਮੱਥਾ ਲਾ ਲੇ, ਇਹ ਸਾਲਾ ਘਰਦਿਆਂ ਨਾਲ ਗੱਲ ਨਹੀਂ ਕਰ ਸਕਿਆ। ਚੰਗਾ ਭਾਬੀ ਸਿੰਘ ਜੀ, ਮੈਂ ਚੱਲਦਾ ਆਪਦੇ ਪਿੰਡ ਨੂੰ, ਬਥੇਰਾ ਦੇਖ ਲਿਆ ਤੇਰਾ ਪਿੰਡ। ਆ ਕੀਤੀ ਨਾ ਮਰਦਾਂ ਵਾਲੀ ਗੱਲ ਗਰਦਾਰੀ ਨੇ, ਜਾ ਜਾ ਕੇ ਖੁਦ ਛਾਲ ਮਾਰ ਕੇ ਮਰ ਜਾ। ਬਾਪੂ, ਓ ਬਾਪੂ, ਓ ਬਾਪੂ ਸਿੰਘ ਜੀ, ਉਦੋਂ ਕੀ ਕਹਿੰਦਾ ਸੀ ਪਿਛਲੀ ਵਾਰੀ ਤੇਰਾ ਸੀਨਾ ਜਿਹਾ ਕੀ ਹੋ ਗਿਆ ਸੀ? ਛਲਣੀ ਛਲਣੀ, ਹੁਣ ਤੇਰਾ ਸੀਨਾ ਚੌੜਾ ਨੀ ਹੋਇਆ? ਬਈ ਮੇਰਾ ਪੁੱਤ ਮੱਘਰ ਸਿਉਂ ਇੰਨਾ ਚੰਗਾ ਕੰਮ ਕਰਕੇ ਆਇਆ,
ना दंदियां कड्ढने वाली की गल आ लोग भी मेरे पुत दे सड़े एडे खराब ने ना माड़ी गल दे उते बड्डू खम करन नूं जांदे ने ते चंगी गल दे उते सड़ा कोई साबा से नहीं दिंदा चाचा चाचा कई वेली आ ਉਹ ਛੱਡ ਕੇ ਹੀ ਨੂੰ ਤੂੰ ਦੱਸ ਤੇਰੀ ਬੇਬੇ ਬੇਲੀ ਆ ਕਿਉਂ ਕੀ ਕਰੋਨਾ ਮੇਰੇ ਬਾਪੂ ਦੀਆਂ ਰੱਤਾਂ ਘਟਾਉਣੀਆਂ ਸੀ ਹੋਰ ਨੀ ਕਹ ਹੋਰ ਨੀ ਕਹ ਸਾਲੇ 24 ਘੰਟੇ ਮੰਗਣ ਤੁਰੇ ਰਹਿੰਦੇ ਆ ਬਾਪੂ ਤਾਂ ਝਾਕਦਾ ਹੀ ਰਹਿਣਾ ਉਧਰ ਮੈਂ ਮਰ ਜੂਗਾ ਮੈਨੂੰ ਤਾਂ ਭੂਤ ਘਰੀ ਖੜੇ ਨੇ ਭੂਤ ਨੀ ਤੈਨੂੰ ਜਮਦੂਤ ਘਰੀ ਖੜੇ ਨੇ ਇੰਨਾ ਨਸ਼ਾ ਕੀਤਾ ਹੋਇਆ ਉੱਤੋਂ ਲੱਡੂ ਖਾਈ ਜਾਂਦਾ ਉਹ ਕੋਈ ਨਿੰਬੂ ਨੁੰਬੂ ਚੱਟ ਲੈ ਓਏ ਤਾਂ ਤੇਰੇ ਸਹੁਰੇ ਤੋਂ ਆਈ ਹੈ ਭਾਜੀ ਮੇਰੇ ਸਹੁਰੇ ਤੋਂ ਮੈਂਸ ਵੀ ਆਈ ਹੈ ਕੱਲੂ ਕਹੇਗਾ ਮੈਂ ਉਹ ਪਾਣੀ ਤੇਰੇ ਵਰਗੇ ਭੰਗੀ ਨਾ ਜਾਂ ਰੋਂਦੇ ਜਾਂਦੇ ਆ ਜਹਾਨ ਤੋਂ ਜਾਂ ਹੱਸਦੇ ਜਾਂਦੇ ਆ ਜੇਠੂ ਭਾਈ ਆ ਮੈਂ ਜਿਹੜਾ ਕੁਛ ਜੱਗਰ ਬਾਈ ਦੇ ਸਹੁਰੇ ਕੀਤਾ ਨਾ ਇਹ ਸਾਰਾ ਕੁਛ ਆਪ ਹੀ ਹੋ ਗਿਆ ਮੈਥੋਂ ਆ ਰੂੜੇ ਦੇ ਸਹੁਰੇ ਵੀ ਆਪ ਹੀ ਹੋ ਗਿਆ ਹੋਣਾ ਹੈ ਉਹੀ ਤਾਂ ਗੱਲ ਆ ਬਾਈ ਮੈਨੂੰ ਨਾ ਚੰਗੇ ਮਾੜੇ ਦੀ ਸਮਝ ਨਹੀਂ ਲੱਗਦੀ ਹੈਗੀ ਜੇ ਭਲਾ ਦੀ ਚੰਗਾ ਵੀ ਬੰਦਾ ਕਰਦਾ ਤੇ ਮਾੜਾ ਵੀ ਬੰਦਾ ਕਰਦਾ ਫਿਰ ਬੰਦਾ ਇਕੱਲਾ ਚੰਗਾ ਹੀ ਕਿਉਂ ਨਹੀਂ ਕਰਦਾ ਚੰਗਾ ਤਾਂ ਦੇਵੀ ਦੇਵਤੇ ਕਰਦੇ ਆ ਤੇ ਫਿਰ ਬੰਦੇ ਬਣਾਉਣ ਦੀ ਕੀ ਲੋੜ ਆ ਰੱਬ ਨੂੰ ਇਕੱਲੇ ਦੇਵੀ ਦੇਵਤੇ ਹੀ ਬਣਾਉਣੇ ਚਾਹੀਦੇ ਆ ਲੈ ਵੇ ਤੂੰ ਤਾਂ ਦਿਨੋ ਦਿਨ ਸਿਆਣਾ ਹੋਈ ਜਾਣਾ ਹੁਣ ਤਾਂ ਲੱਗਦਾ ਸਾਕ ਕਰਾਉਣਾ ਹੀ ਪਊ ਸੱਚੀ ਭਾਬੀ ਲੈ ਹੋਰ ਕੀ ਮੈਂ ਤਾਂ ਜਿਹੜੇ ਬੋਲ ਕਰਤੇ ਪੁਗਾ ਕੇ ਹਟੂ ਲੈ ਫਿਰ ਖੱਟ ਲੈ ਪੁੰਨ ਭਾਬੀ ਮੈਨੂੰ ਲਿਆ ਦੇ ਕੋਈ ਨਾਭੇ ਦੀ ਬੋਤਲ ਅਰਗੀ ਹੁਣ ਤਾਂ ਸਮਝ ਲੈ ਗੱਲ ਪੱਕੀ ਹੋਇਆ ਕੁੜੀ ਨਾਭੇ ਦੀ ਹੋਇਆ ਮੇਰੀ ਭਾਬੀ ਦੀ ਛੋਟੀ ਭੈਣ ਕੁਲਜੀਤ ਕੁਲਜੀਤ ਕੁਲਜੀਤੋ ਮੈਂ ਕੀ ਕਰੂੰਗਾ ਨੀ ਕੁਲਜੀਤੇ ਕੀ ਸੋਚੀ ਜਾਨਾ ਪੁੱਤ ਖਾਸਾ ਕੁਛ ਕੁਲਜੀਤ ਬਾਰੇ ਤੇ ਦੁਨੀਆ ਬਾਰੇ ਕੁਲਜੀਤ ਦਾ ਤਾਂ ਆਉਣ ਵਾਲਾ ਵੇਲਾ ਹੀ ਦੱਸੋ ਤੂੰ ਦੁਨੀਆ ਦੀ ਦੱਸ ਦੁਨੀਆ ਤਾਂ ਮੇਰੇ ਪੁੱਤ ਦੀ ਕਲੋਟੀ ਆ ਬੀਬੀ ਕਿਵੇਂ ਦੁਨੀਆ ਉਹ ਜੀ ਨਹੀਂ ਹੈਗੀ ਜਿਹੋ ਜੀ ਹੋਣੀ ਚਾਹੀਦੀ ਆ ਇੱਥੇ ਸਾਰਾ ਕੁਝ ਪੁੱਠਾ ਹੀ ਹੁੰਦਾ ਆਪਣੇ ਆਪ ਨੂੰ ਉਹ ਜਿਹਾ ਬਣਾਈਏ ਜਿਹੋ ਜਿਹਾ ਅਸੀਂ ਦੂਜਿਆਂ ਨੂੰ ਦੇਖਣਾ ਤੇ ਸੁਣਨਾ ਚਾਹੁੰਦੇ ਹਾਂ ਮਾਵਾਂ ਕਿੰਨੀਆਂ ਸੋਹਣੀਆਂ ਗੱਲਾਂ ਦੱਸਦੀਆਂ ਬੀਬੀ ਫਿਰ ਵੀ ਪਤਾ ਨਹੀਂ ਰੱਬ ਉਹਨਾਂ ਨੂੰ ਕਿਉਂ ਲੈ ਜਾਂਦਾ ਮੇਰੇ ਨਾਲ ਤਾਂ ਧੱਕਾ ਹੀ ਹੋਇਆ ਰੱਬ ਤੈਨੂੰ ਲੈ ਗਿਆ ਜੇ ਤੂੰ ਹੁੰਦੀ ਨਾ ਬੀਬੀ ਮੈਂ ਅਜਿਹਾ ਨਹੀਂ ਸੀ ਹੋਣਾ ਭਾਬੀ ਕਦ ਚੱਲੀਏ ਫਿਰ ਤੇਰੇ ਪੇਕਿਆਂ ਨੂੰ ਤੂੰ ਕਹਿ ਕੇ ਆਪਣੀ ਭਰਜਾਈ ਨੂੰ ਸੱਦ ਲਈ ਰਾਬੇ ਵਾਲੀ ਨੂੰ ਵੀ ਉੱਥੇ ਹੀ ਹੈ ਤੂੰ ਤਾਂ ਬਾਹਲਾ ਹੀ ਤੱਤਾ ਹੁੰਦਾ ਚੱਲਾਂਗੇ ਛੇਤੀ ਬਈ ਮੈਂ ਤਾਂ ਜਿੱਦਣ ਜਾਣਾ ਨਾ ਮੈਂ ਤਾਂ ਗੱਡਮਾ ਜਿਹਾ ਕੁੜਤਾ ਚਾਦਰਾ ਪਾ ਕੇ ਬੰਨ ਕੇ ਤੁਰਲੇ ਵਾਲੀ ਪੱਗ ਆ ਵਿਹੜੇ ਦੇ ਵਿੱਚ ਖੜੇ ਹੋ ਕੇ ਕਹਿਣਾ ਵੀ ਹੈ ਭਾਬੀ ਦੇ ਪੇਕੇ ਜਾਣ ਦਾ ਸੱਦਾ ਆ ਗਿਆ ਕੁੜੇ ਵੇਲੇ ਨਾਲ ਤਿਆਰ ਹੋ ਜਾਇਓ ਦੋ ਤਿੰਨ ਵਜੇ ਲਾਂਬੂ ਲਾਉਣਾ ਹੈ ਮੈਂ ਉਹ ਸੰਤ ਕੇ ਵੀ ਬੋਲਦਾ ਉਹਦੇ ਵੀ ਤਾਂ ਨਾਨਕੇ ਸੀ ਕੁੜੇ ਉਹ ਤਾਂ ਤਾਏ ਦੀ ਸੁੱਖ ਨਾਲ ਉਮਰ ਖਾਸੀ ਸੀ ਵੱਡਿਆਂ ਦਾ ਤਾਂ ਸਹਾਰਾ ਹੁੰਦਾ ਵੇ ਸਾਨੂੰ ਕੀ ਦੇ ਸਾਰੇ ਛੱਡ ਕੇ ਤੁਰ ਗਿਆ ਮਾਮਲਾ ਨਾ ਤੈਨੂੰ ਕਾਹਦਾ ਚਾ ਚੜਿਆ ਵੇ ਮੇਰਾ ਦਾਦਾ ਪੂਰਾ ਹੋ ਗਿਆ ਭਾਬੀ ਇਸ ਦੁੱਖ ਦੀ ਘੜੀ ਦੇ ਵਿੱਚ ਨਾਭੇ ਵਾਲੀ ਆਊਗੀ ਸਰੇ ਆਈ ਪਿਆ ਤੇਰਾ ਲੀੜੇ ਬਦਲੋ ਆਪਾਂ ਬਾਪੂ ਨੂੰ ਲਾਂਬੂ ਲਵਾਉਣ ਵੀ ਜਾਣਾ ਕਈ ਵਾਰੀ ਤਾਂ ਬਾਬਾ ਐਂ ਲੱਗਦਾ ਜਿਵੇਂ ਮੋਢੇ ਤੇ ਹੀ ਬੈਠਾ ਹੁੰਦਾ ਤੂੰ ਇੰਨੀ ਛੇਤੀ ਸੁਣੀ ਮਗਰ ਸਿਆ ਬਦਲਣਾ ਕੱਪੜੇ ਨਾਭੇ ਵਾਲੀ ਨੂੰ ਮਿਲਣ ਜਾਣਾ ਉਹ ਗਰਦਾਰੀ ਜਾਣਾ ਕਿ ਨਹੀਂ ਉਹ ਮੈਂ ਹੀ ਤਾਂ ਜਾਣਾ ਵਾ ਆ ਗਿਆ ਬਸ ਥੱਲੇ ਨੀ ਗਿਰਦਾਰੀ ਲਾਲ ਸ਼ਾਵਾ ਨੀ ਗਿਰਦਾਰੀ ਲਾਲ ਥੱਲੇ ਨੀ ਗਿਰਦਾਰੀ ਲਾਲ ਸ਼ਾਵਾ ਨੀ ਗਿਰਦਾਰੀ ਲਾਲ ਉਦੋਂ ਬੁੜੇ ਦੀ ਮਕਾਨ ਚੱਲਿਆ ਕਿ ਬਰਾਤ ਦੇਖ ਕਿਵੇਂ ਲਿਸ਼ਕਿਆ ਫਿਰਦਾ ਨਾ ਸਾਡੇ ਮਰਨ ਦੀ ਪਈਆ ਤੈਨੂੰ ਘੋੜੀ ਚੜਨ ਦੀ ਪਈਆ ਚਲੋ ਜੀ ਆਪਾਂ ਚੱਲਦੇ ਆ ਇਹਨੂੰ ਮਰਨ ਦੋ ਇੱਥੇ ਕੋੜੀ ਨਾ ਨਾ ਭਾਬੀ ਮੈਨੂੰ ਛੱਡ ਕੇ ਨਾ ਜਾਇਓ ਲੀੜੇ ਤਾਂ ਮੈਂ ਹੁਣੇ ਬਦਲ ਲੈਣੇ ਨੇ ਤੁਹਾਨੂੰ ਵੱਡੇ ਬਾਰਾ ਦੀ ਸੌ ਹੈ ਦੱਸੋ ਹੈ ਕੋਈ ਇਲਾਜ
ਉਬੜਿਆ ਦੇ ਸਿਰ ਤੇ ਦਸਦਾਰੀ ਹੁੰਦੀ ਆ ਦਾਦਾ ਜੀ ਕਿੱਥੇ ਚਲੇ ਗਿਆ ਮੇਰੀ ਭਾਬੀ ਦਾ ਟੱਬਰ ਸੁਣਾ ਕਰਕੇ ਚਲੀਏ मतलब है सोरे ने तू इन जान दिया कर लो के भांडा मैं दी छोटी भैन कुलजीत नाभे तो मैं भी नाभे वाली हां हाय कुलजीत गल लग के रुई है कुलजीत पर मारे 90 साल दा होके मरया बड़ा ए ता वड्डा करी जंदे ने बड़े दा ते तेनु रोण दी पई है कुड़ी ऐ जी होवे जिनु तुरदी नु देख के ऐ लगे जिवें नहर दा पानी वगदा हुंदा जिदी चुन्नी दा लड़ धरती दा सिर पड़ोसदा जांदा हो ਸਾਡੇ ਵਿੱਚ ਬੈਂਡ ਵਜੂਗਾ ਹਾਓ ਵਿਆਹ ਸਾਡੇ ਵਿੱਚ ਬੈਂਡ ਵਜੂਗਾ ਯਾਰ ਵਜਾਊ ਪੀਪੇ ਨੀ ਕੁਲਜੀਤ ਹਾਏ ਮਾਪਿਆਂ ਦੀ ਤੂੰ ਧੀ ਸੁਨੱਖੀ ਹਾਏ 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 ਮਾਪਿਆਂ ਦੀ ਤੂੰ ਧੀ ਸੁਨੱਖੀ ਯਾਰ ਪਿਆ ਪੀਤੇ ਨੀ ਕੁਲਜੀਤ अपने दिल दे तेरे ओए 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 मैं ते अपने दिल दे तेरे कागज नामे कीते नी कुलजीत हाओ ब्याह साडे दा बैंड बजूगा ब्याह साडे दा बैंड बजूगा यार बजाऊ पीपे नी कुलजीत
दी लगे दवाली तेरे पिछे मित्रा उत्ते परच चल दे चाली पिंड तेरे दे मोड़ ते खड़के हाओ पिंड तेरे दे मोड़ ते खड़के फैर यार ने कीते कुल जीते हाओ पिंड तेरे दे मोड़ ते खड़के फैर यार ने कीते नी कुल जीते हाओ कई दिन हो गए नींद नहीं आउंदी सट भी लगनों हट गई कई साला तो पटे गए ना नीवी पाके पट गई अज तो पहला किसे नाल नी हाए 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 अज तो पहला किसे नाल नी जिद्दी वादे कीते नी कुल जीते हाओ ब्याह साडे दा बैंड बजूगा साडे दा बैंड बजूगा यार बजाऊ पीपे निकुल जीते निकुल जीते निकुल जीते निकुल जीते भाई बुढ़िया ताईया ने तुसी पहले तुर पे बुढ़िया नहीं जांदियां हुंदियां उहनां दा दिल हौला हुंदा ओछा ही मैं तां फिर उई आ गया मेरा भी तां दिल इन्ना हौला है आपा चलिए फिर अज तुसी रहो अज इत्थे फिर आपा की क्या मैं ते नाल नहीं गया या पुत मैं भी ना क्यों पता था तेनु पावी मिदी ना जाई बेबे अपने मेनू शक्कर पारे इमली रज के सोना रोड़े खेडना ते पिंग चिटना पसंद आ ओशा मेनू गोलियां खेडना गुल्ली डंडा मिस्सी रोटी ते बीबी ने गल्ला करनी चंगी लगदियां मेनू चुगलियां चंगी नहीं लगदियां मेनू पुठा बोलना चंगा नहीं लगदा अख मारन वाले बंदे ते मेनू भोरा पसंद नहीं मेनू चालू जनानियां जमा नहीं जचदियां मेनू नित नौना बीमारी लगदी आ मैं तां नौंदा ही संक्रांति संक्रांता चल झूठा सौं लगे सौं के देख ला क्यों मैं की सुंगा मैं की तेरी घर वाली हां मेरे बन जा मेरी घर वाली बुढ़े दे भोग दे नाल ही लावा ले लेंगे मस्करियां करदा ही बोल होना ओ बापू सच सौ लगे मैं बीबी दी मैं पता ही नहीं ब्याह जी गल जोर च नहीं कर दे ओ तू क्यों हरेक थां ते नक बढ़ाउण दी सोच के आना हुन्ना संग शर्म है नहीं तेनू लै जेठू भाई इहदे संग वाली की गल है मैनू कुलजीत पसंद है कुलजीत कौर गिल है मेरी भैण दा नाम ओछा ही अज तक जिन्निया भी मिलिया ने ना कुलजीत कौर गिल दे तां कोई पैर अर्गी भी है नहीं वे तो मेनू कितने नजर ही ना ला दी वे तेरा तो आवाज उत्या पिया कीकन बोल दा मेरी जकड़ी बारे तेरे अरगे बिजू नाल तो मैं ओई ना करा आपदी कुड़ी दा साथ साडा दादा मरिया इनू आशकियां सोचदियां गरदारी माफी मांग सारे तो ते थड़के नु पिंड नु बग जी
माफी मूफी रहन दो हुणे दबलो इनू जिठ भाई माफी कड़ी गल दी एह जिहा मैं की करता मैं कड़ा कोई लुची गल कीती आ ओ चुप कर जा खसमा मैं करावा चुप जीजे दे मुंह नू चुपा हद हो गई थोड़े सारे दी किवें हाथ धो के मगर पे ने बेचारे दे इन्हें कि जगो तेरमी करती तू चुप कर कुलजीते कुलजीत कौर गिल मैं रखड़ा मारू एक तेरे मैं तू चुप नहीं करता क्यों थोनू बोलना आंदा अगले ने कहती जो दिल चाही मैं कड़ा गाहन दी ना लाव लेके चलनी पैर ता पट जे डकरे ना करते ता कहीं अच्छा काका वाली बचता फिर तू भी नहीं हैगा जेड़ा कुलजीत कौर गिलू हाथ लाऊगा ना ओनू तो मैं छिल के धर दू ओए कुलजीत अर्गियां कुड़ियां ता हर घर च होनियां चाहीदियां ने एह जियां कुड़ियां ता नेरे च दीवे वांगू जगदियां ने खर्जा मैं तेरे बटे आ जा सारी तेनू पड़ तू तेरे बस सामने नहीं मारा जे बड़ा छड़ दे छड़ चल रे मगरा हां यार हुण ता तेनू ही पता लग गया होणा भाई इश्क दे गुनाह साले दोवें इको जात दे ने बंदे नू आपदा जा बना के किसे जोगा नहीं छड़ दे मिला था बापू तेरा सीना ऐत की फेर छलनी जिया हो गया होना मेरे कीते दा बड़ा ही सदमा लगा लादा तेनू ना ना ऐ ता मर्दां वाला पूरा काना है तेरे च ओशा फिर मिर्जे को ले आवा कुलजीत नु कट के है बोला मिर्जा ता बढ़ता सी अगले ने ओशा ताक हुंदा रजामंदी नाल धक्के नाल ते कब्जे ले जांदे है सत वचन बापू जी ले भाई हुण मेरा चित जा खड़ गया ए तू छड़ा नहीं मरदा करतार बनाओ तेरा संजोग करतार कौन बराला ओशा ही कुआ ही दीदी है ऊपर नहीं दीदा होना तुम की लेके आए हो आप पड़े उन लेके चलो ਸਸਿਕਾ ਬਾਪੂ ਆ ਬੱਲੇ ਬੱਲੇ ਮੈਨੂੰ ਆ ਗਈ ਤੂੰ ਆਇਆ ਤਾਂ ਮੈਂ ਵੀ ਐ ਕਿਆ ਕਹੀ ਸਸਿਕਾਲ ਤੂੰ ਵੀ ਬੁਲਾਲਾ ਸਸਿਕਾਲ ਕੇ ਮੁੱਕੀ ਐ ਤੇਰੇ ਵਾਲੀ ਸਸਿਕਾ ਜੀਜਾ ਅੱਜ ਕਿਵੇਂ ਆਉਣੇ ਹੋਗੇ ਅੱਛਾ ਕਿਵੇਂ ਹੋਗੇ ਤਾਂ ਫਿਰ ਮੁੜ ਜਾਂਦੇ ਆ ਬਸ ਕਰੇ ਕਰ ਤੁਸੀਂ ਵੀ ਬਾਪੂ ਸਿਰ ਤਾਂ ਪਲੋਸ ਦੇ ਜਿਉਂਦੀ ਰਿਹਾ ਭੈਣੇ ਵੁੱਢ ਸੁਹਾਗਣ ਹੋਵੇ ਤੇਰਾ ਸਿਰ ਤਾਂ ਮੈਂ ਪਲੋਸਣਾ ਇੱਥੋਂ ਵੱਡੀ ਆ ਮੈਂ ਓਸ਼ਾ ਹੀ ਓਏ ਟਾਂਗੇ ਵਾਲੇ ਦਾ ਕਰਾਇਆ ਦਵੇਂਗਾ ਕਿ ਨੂੰ ਮੈਂ ਦਵਾਂ ਫੇ ਹੁਣ ਉਹ ਪ੍ਰਾਬਲਮ ਭੜਕਾਉਣਾ तैयारी है जीजा नवे लीड़े लुड़े सवा लेने सानू लीड़े बथेरे ने ਅਸੀਂ ਤਾਂ ਸਾਰੇ ਨਾਲ ਹੀ ਚੱਲਾਂਗੇ ਉਹ ਗੱਡਾਰੀ ਤੂੰ ਤਾਂ ਮੇਰੇ ਵਾਲਾ ਕੁੜਤਾ ਚਾਦਰਾ ਪਾ ਲਈ ਜਿਹੜਾ ਪੁਰਾਣ ਸਮੇਂ ਆਇਆ ਸੀ ਵਿਸਾਖੀ ਤੇ ਨਾ ਇਹਨੂੰ ਨਹੀਂ ਲੈ ਕੇ ਆਉਣਾ ਵਿਆਹ ਤੇ ਇਹਨੇ ਥਾਂ ਥਾਂ ਥੂਥੂ ਕਰਾਉਣ ਦਾ ਠੇਕਾ ਲਿਆ ਪਿਆ ਮੈਂ ਆਪਦੀ ਭੈਣ ਦੇ ਵਿਆਹ ਤੇ ਵੀ ਸਿਆਪਾ ਨਹੀਂ ਪਾਉਣਾ ਯਾਰ ਕੋਈ ਉਹ ਚੱਲ ਸਾਊ ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ ਲੈ ਚੱਕ ਜੀਜਾ ਦੁੱਧ ਓ ਤੂੰ ਤਾਂ ਸ਼ਰਾਬ ਜੂੜਸ ਰਿਹਾ ਓਏ ਤੈਨੂੰ ਬੋਲਣ ਦੀ ਅਕਲ ਨਹੀਂ ਚੋ ਸੁਣਾ ਕੀ ਹੁੰਦਾ ਲੈ ਜੱਠੂ ਬਾਈ ਤੂੰ ਆਪ ਹੀ ਤਾਂ ਕਹਿਣਾ ਹੁੰਦਾ ਵੀ ਦੁੱਧ ਛਕੀਦਾ ਹੁੰਦਾ ਤੇ ਸ਼ਰਾਬ ਝੁਲਸੀ ਦੀ ਹੁੰਦੀ ਆ ਲੈ ਆਇਓ ਮੇਰੀ ਦਾਰੂ ਪਰਖਦੇ ਹੋ ਯਾਰ ਤੁਸੀਂ ਬੜੀ ਗਾਹਾਂ ਮੈਨੂੰ ਬੱਕਰੇ ਨਾਲ ਪਿਆਤੀ ਯਾਰ ਮੈਲੋ ਉੱਠ ਜਿੱਦੇ ਹੁਣੇ ਤਾਂ ਆਇਆ ਤੀ ਮੈਲੀ ਜਾਣ ਦਿੰਦਾ ਉਹ ਪਿਆਰ ਹੈ ਸਾਲਿਆ ਮੈਂ ਤਾਂ ਅੰਦਰ ਜਾਣ ਦੀ ਗੱਲ ਕਰਦਾ ਯਾਰ ਦੇਖੋ ਬਈ ਜਾਂ ਤਾਂ ਮੈਂ ਉੱਠ ਕੇ ਜਾਣਾ ਜਾਂ ਇਹਨੂੰ ਕਹੋ ਵਗ ਜੇ ਯਾਰ ਲੈ ਮੈਂ ਵਗ ਜਾਣਾ ਮੈਂ ਕਿਧਰੇ ਚੁੰਡੀਆਂ ਵੜਤੀਆਂ ਜੀਜਾ ਮੈਂ ਤਾਂ ਉਹ ਵੀ ਜਾ ਕੇ ਕਬੂਤਰਾਂ ਨੂੰ ਦਾਣਾ ਪਾਉਣਾ ਵਾ ਆਇਆ ਸਰਦਾਰੋ ਲੈ ਭਰੋਈਏ ਨੂੰ ਕਦੇ ਝੋਲਸਲਾ ਦੱਸਦਾ ਕਦੇ ਚੁੰਡੀਆਂ ਵੜਦਾ ਕਹਿੰਦਾ ਤੇ ਕਬੂਤਰਾਂ ਨੂੰ ਸਰਦਾਰੋ ਹੁਣ ਤਾਂ ਇਹਨੂੰ ਜਮੀ ਨਹੀਂ ਲੈ ਕੇ ਆਉਣਾ ਯਾਰ ਉਹ ਮੈਂ ਤਾਂ ਉਹੀ ਨਹੀਂ ਆਉਣਾ ਹੈਗਾ ਮੈਂ ਤੇ ਬਾਪੂ ਘਰ ਦਾ ਖਿਆਲ ਰੱਖਾਂਗੇ ਕਿਉਂ ਬਾਪੂ ਸਿੰਘ ਜੀ ਨਾ ਬਾਪੂ ਨੂੰ ਤਾਂ ਅਸੀਂ ਨਾਲ ਹੀ ਲੈ ਕੇ ਜਾਣਾ ਅੱਛਾ ਪਰ ਮੈਨੂੰ ਤਾਂ ਕੱਲੇ ਨੂੰ ਘਰੇ ਡਰ ਲੱਗੂਗਾ ਲੈ ਤੂੰ ਬੀਬੀ ਨੂੰ ਬੁਲਾ ਲਈ ਦੋਏ ਮਾਂ ਪੁੱਤ ਬੈਠ ਕੇ ਗੱਲਾਂ ਕਰਿਓ ਰੱਜ ਕੇ ਅੱਛਾ ਜੀ ਕਿਉਂ ਬੀਬੀ ਇਹ ਗੱਲ ਵੀ ਠੀਕ ਆ ਉਹ ਗਰਦਾਰੀ ਹਾਂ ਬਾਪੂ ਓ ਇੱਥੇ ਕੀ ਕਰੀ ਜਾਂਦਾ ਉਹ ਆ ਜੀਜੇ ਦਾ ਬਿਸਤਰਾ ਲਾਉਣਾ ਕਹਿੰਦਾ ਮੈਂ ਕੋਠੇ ਤੇ ਪੈਣਾ ਨਹੀਂ ਗੱਲ ਸੁਣ ਤੂੰ ਕਿਤੇ ਉਹਦੇ ਜੀਜੇ ਦੀ ਗੱਲ ਦਾ ਗੁੱਸਾ ਤਾਂ ਨਹੀਂ ਕਰ ਗਿਆ ਕਿਹੜੀ ਗੱਲ ਦਾ ਓਏ ਓਹੀ ਵੀ ਉਹ ਤੈਨੂੰ ਵਿਆਹ ਤੇ ਜਾਣ ਤੋਂ ਮਨਾ ਕਰ ਗਿਆ ਓਏ ਉਹਦੇ ਚ ਕੀ ਗੱਲ ਤਾਂ ਬਾਪੂ
मेरे काम ही गलोटे जिथे जाना उथे तां पंगा खड़ा कर देना। ना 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 लै मेरा पुत जेड़ी गल करदा जमा सही करदा ओ वड्डे दिमाग आलेयां दे तेरी गल पल्ले नहीं पैंदी। ला बापू ओ तू भी बीबी अंगू बड़िया बड़िया छड़न लग गया जाके पै जा मेरे दिमाग च कुछ नहीं हैगा गुस्सा कर जाण वाले कुछ होर। जदों मेरा ब्याह होया ना मैं तां दूर नेड़े दे सारे रिश्तेदार सद्दू जेड़े साले नहीं बोलदे ना मेरे नाल ओ भी सद्दू वी आ जाओ गिरधारी दा ब्याह है हो ही जाऊगा एक दिन। जीजा आ जा जे मारियां करतूतां ना करदा हुंदा ता अज गड्डे च नाल बैठा हुंदा। घर दी निगरानी लई घरे कोई सैणा बंदा भी चाहिदा पशुआं नूं कख कंडा कौण पाऊ। चल चल बैग जा। ओ जा तू मैनू सब पता तू बंदे अंदर ले जाके उन्होंने गंदियां गल्लां कर दियां। हां मैं कन्न ते मारनी तेरे। मार जिथे मर्जी रह बारा बुरा डीटी नहीं खेडनी मैं। हां आपा खेडी तां ना दियोर भाभी खेडांगे। ठीक है भरजाई जिवे तू कहे। मैं तेन मार दू गरदारी मैं खेडन लग गया मारता ओनू जेड़ा घरे बाजी लाई जांदा। लाड़ निकलदी हैगी पिंड दी धी भैण सब दी सांझी हुंदी आ घर वाली हुंदी आ कल्ले दी जाके ओनू सांभ नाले जे बारह डीटी नहीं खेडनी आउंदी अड्डा खड्डा खेड लिया कर। ओ हुण की बनू जीते आ बनना की ताया हुण तो उहदी ने घर थोड़ी जाना सीधा खेत जाऊ नाले जिहड़े उस्ताद नूं पढ़ाउणा नहीं ना आउंदा ओ जवाकां नूं कुटदा नहीं हुंदा। ओ चुल्ले अग ना कड़े दे विच पाणी ओ छड़ियां दी जून बुरी ओ छड़ियां दी जून बुरी हाय रोटी लेके आई तेरे लिए मेनू पता सी तेथो लानी होनी धर्म नाल मेरा तो काल जिहा थले नूं जाई जांदा दाल ते भुन्ने हुए आलू लेके आई आ लिया फिर फड़ा बैठ छेती बैठ बैठ बैठ। ओए होए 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 देखी कि मेनू ना खा जी भुखा वा हल्के थोड़ी आ तू भी खा। नहीं नहीं तू खा मैं ता तेनु खांदे नु देख के रजू। ओए थोड़ी भुख मिटदी है कमलीए होर किवें भुख मिटदी है ए प्यार ना रब ते नाल दी बीच ही बसदा मैं ओ यार पता लभी गया बड़ा ही भला मान से तू वे तेनु ते पता ही नहीं जब तू मेरी लवे दी लंघदा मैं दीवे वांगू जगन लग जांदी हां। हाय पहला कदे दस्या ही नहीं एह जी गल्लां लुको के नहीं रखी दिया जिन्ना अज इस बुरकी नाल रज आया अज तक कदे नहीं आया। हाय हाय अच्छा ले एक और खा। वो तेरा भाई जा बेड़ा तेरा हाय नहीं मैं मरदा ते मैं कुड़ी नु बुरकियां खवा खवा के पर मार गया बुआ हाय छोड़ दा तू मैनू संधु साहब तुसी रोटी खाओ तुसी चलो तुसी चलो मेरे नाल। संधु साहब तुसी Thank you.
हाँ बापू पुत आ कुड़ी कौन है एक गुआंढी शामो साहू है घर का कम कार करने वाली पर भाग खोटे बेचारी का रिश्ता हो कुछ साल पहला फौजी नाल ते जर्मन की लड़ाई शहीद हो गया मुड़ के किसी ने साक नहीं लिया ते जे हुण कोई रिश्ता आंदा ता लोक भानी मार दिंदे अपने मगरों करा रिश्ता आ तो मैं सोचा ही नहीं मैं करती शामो दे बापू ने गल मेरी भैन दे काज रचाउण आए हो कि गर्म तवे ते आप दे फुलके लाउण सांग मन्नी दी हुंदी है कुछ ए तां एमी बोली जांदे मैं करती शामो दे बापू ने गल खुशी मिलावांगे ओ जगरा पहला झुलसी का जाना तू ओ पेक है भाई हाड़ा नहीं गरेजा बगू ग्लास भरया भरया के ओ बड़ी बुजुर्ग ओ मैं फैल शुक्र है बंदू खड़ी देखो निशमो मेरी भाभी बनेगी कोई ना मैं करती तेरे बापू नगा दारू पी मेरे ते खड़ाउन लग्या तू हले तो मैं पीती नी अज तो दोपहर तक ही मट खाली कर दू तू जा अपना कुर्ता चादरा कट अज तेन शगन पैना सची सची बना दिया कम हूं तो मेरी बुबियां लैन लग गया बैठूगी ना की ओदा शामो शामो ले आ गयो शामो थोड़ी इतना शिखर दोपहर है गोरा रंग अलिशके दूरो पाका परियनी गोरा रंग अलिशके दूरो पाका परियनी आईता लगदा जिता कुदरत तेरे वर्गिया जट दा रंग बदामी पटलिया पहली तकनी ने सौ तेरी तेरे भुल जाप दे क्यों मोगे दी परथिया फिर होर काम धंधे भी लगी है सवेर नूं बरात भी आउणी है आओ चाचा जी करो धी दे शगन बनाओ साडे मुंडे नूं अपना मुंडा ओ इहदे नाल दे तां नौहां लैण वाले होए पए है मुंडा दस दिए उहनूं जी बस करो हुण बहुत हो गया तू के बिच बोलन लगी है बड्डी बिचोलन मैं केड़ा सिदरे दा पैर मिदता सिदरा नहीं गा जी जे मैं ना ना तू कानू सिदरा है तू तो लाड साहब लग्या होया है चलो खवा लो लड्डू जेड़ा खवाना जी ध्यान ना खवायो लड्डू खवाउंदियां दे दंदी भी मारदा हुंदा इह पिछला रिश्ता भी इसे करके टुटिया शायद हद हो गई थोड़े वाली जो मुंह चों दोही बोली जांदे हो मैं उठ के देवा तैनू तने सरी बकवास किवें करन लगी है बकवास तां तू मरी जाना जीजे
ਭੈਣ ਨੇ ਤਾਂ ਕੁਝ ਕਿਹਾ ਵੀ ਹੈ ਨੀਗਾ, ਤੇਰੀ ਪੁੱਠੀ ਬੁਰਕੀ ਪਈ ਲੱਗਦੀ ਆ। ਮੈਨੂੰ ਬਕਵਾਸ ਦੱਸਦਾ, ਉਹ ਸਾਲਾ ਹੋ ਕੇ ਆਕੜ ਕਰਦਾ ਮੇਰੇ ਨਾਲ। ਸਾਲਾ ਮਾਂ ਗੁਲਾਮ ਥੋੜੀ ਆ, ਨਾਲੇ ਮੈਨੂੰ ਜੋ ਮਰਜ਼ੀ ਕਹਿ ਲਾ, ਭੈਣ ਨੂੰ ਕਦੇ ਕਹਿ ਰਿਹਾ ਮਾਂ। ਮੇਰੀ ਤੀਵੀਂ ਆ, ਮੈਂ ਤਾਂ ਸੱਥ ਚ ਖੜ ਕੇ ਵੀ ਕੁੱਟੂ, ਕਿਆ ਕਰ ਲੇਗਾ ਉਹ ਗਿਆਨੀ, ਖੜ ਜਾ ਯਾਰ ਤੂੰ ਵਿੱਚੋਂ। ਭੈਣ ਆ ਪਹਿਲਾਂ ਮੇਰੀ, ਫਿਰ ਨਾਲ ਹੀ ਲੈ ਜੀ ਭੈਣ ਨੂੰ, ਇੱਥੇ ਨਾ ਛੱਡ ਕੇ ਜਾਈ ਹੁਣ। ਓਏ ਹੁਣ ਤੂੰ ਤਾਂ ਚੁੱਪ ਕਰ ਜਾ, ਕਰੋ ਸ਼ਗਨ ਕਰੋ। ਹਾਂ ਹਾਂ ਸ਼ਗਨ ਕਰੋ, ਕਾਰ ਵਿਹਾਰ ਕਰੋ ਸਾਰੇ, ਮੈਂ ਢੋਲ ਵਾਲਾ ਵੀ ਬੁਲਾਉਣਾ, ਢੋਲ ਵਜਾਓ। ਜਵਾਈ ਦੀ ਬੇਇੱਜ਼ਤੀ ਹੋਈ ਹੈ, ਜਵਾਈ ਦਾ ਕਿਆ ਹੁੰਦਾ। ਉਹ ਸਾਊ ਦੇਖ, ਇਹਦੇ ਕਨੀਓ ਮੈਂ ਮਾਫੀ ਮੰਗਦਾ। ਮਾਫੀ ਕਾਦੀ ਬਾਪੂ, ਮੈਂ ਕਿਹੜਾ ਡਾਂਗ ਮਾਰਤੀ। ਉਹ ਸਾਲਿਆ ਤੂੰ ਮਾਰੇਗਾ ਡਾਂਗ ਮੇਰੇ, ਮੈਂ ਮੁੱਕਾ ਮਾਰੂਗਾ ਤੇਰਾ ਸਾਲਾ, ਬੂਥੀ ਨਾ ਬਣਾ ਲਈ ਮੈਥੋਂ। ਮੈਨੂੰ ਤਾਂ ਚਾਚਾ ਤੇਰੀ ਸਮਝ ਨੀ ਆਉਂਦੀ, ਕਿਹੋ ਜਿਹੇ ਮੂੰਹ ਨੂੰ ਲੱਡੂ ਲਾਉਣ ਲੱਗਿਆ ਤੂੰ। ਉਹ ਜਿਹੜਾ ਜੀਜੇ ਦੀ ਇੱਜ਼ਤ ਨਹੀਂ ਕਰਦਾ, ਤੇਰੀ ਕੁੜੀ ਦੀ ਇੱਜ਼ਤ ਕਿਆ ਕਰੂ। ਕੈਰਤੀ ਮਰ ਗਈ ਯਾਰ ਤੇਰੀ, ਤੇਰੀ ਥਾਂ ਤੇ ਮੈਂ ਹੁੰਦਾ, ਕੁੜੀ ਠਾ ਕੇ ਲੈ ਜਾਂਦਾ ਯਾਰ ਹੁਣ ਨੂੰ। ਸ਼ਮੋ ਚਲਤੀ ਏ ਘਰੇ, ਉਹਨੂੰ ਜੀਜੇ ਨਾਲ ਗੱਲ ਕਰਨ ਦੀ ਦਾਖਲ ਨਹੀਂ ਹੈ। ਤੇਰੀ ਕੁੜੀ ਨੂੰ ਕਿਆ ਰੱਖੂਗਾ ਯਾਰ ਇੱਜ਼ਤ ਨਾਲ, ਸ਼ਮਾਲ ਹੀ ਕਰੀ ਜਾਂਦੇ ਯਾਰ। ਹੋ ਜਾ ਹੁਣ ਮਗਰ। ਅਗਰਾ ਤੇਰਾ ਸਖਤ ਟੁੱਟ ਗਿਆ, ਕਿਤੇ ਤੇਰੀ ਭੈਣ ਦਾ ਨਾਂ ਟੁੱਟ ਜਾਏ। ਰੋਣੇ ਤੋਂ ਮਾਫੀ ਮੰਗ, ਮੰਗ ਲੈ। ਸੁਣਿਆ ਨੀ ਤੇਰੇ ਪਾਪੂ ਨੇ ਕੀ ਕਿਹਾ, ਮੂਰਖ ਸਾਗ ਤੋੜਦੇ ਹੁੰਦੇ ਨੇ, ਸਿਆਣੇ ਰਿਸ਼ਤੇ ਜੋੜਦੇ ਹੁੰਦੇ ਨੇ। ਤੂੰ ਕੁਛ ਵੀ ਮਾੜਾ ਨਹੀਂ ਕੀਤਾ ਪੁੱਤ, ਪਰ ਆਪਣੀ ਭੈਣ ਦਾ ਸੋਚ, ਉਹਨੇ ਤਾਂ ਤੇਰੇ ਲਈ ਚੰਗਾ ਹੀ ਸੋਚਿਆ ਸੀ ਨਾ। ਮਾਫੀ ਮੰਗਣ ਨਾਲ ਕਦੀ ਕੋਈ ਛੋਟਾ ਨਹੀਂ ਹੁੰਦਾ। ਦੁਨੀਆਂ ਜਾਣਦੀ ਹੈ ਕਿ ਕੌਣ ਗਲਤ ਹੈ ਤੇ ਕੌਣ ਸਹੀ। ਸਿਆਣਾ ਬਣ ਮੇਰਾ ਪੁੱਤ। ਮੈਂ ਆਪਣੀ ਭੈਣ ਲਈ ਤਾਂ ਤਰ ਤਰ ਦੀ ਭੀਖ ਵੀ ਮੰਗ ਸਕਦਾ ਬੇਬੇ। ਤੂੰ ਤਾਂ ਉਹੀ ਰਗੜਿਆ ਗਿਆ ਸਿਧਰਿਆ, ਰੌਲਾ ਤਾਂ ਚਾਚੇ ਨਾਲ ਹੈ ਸਾਡਾ ਪੱਟ ਦਾ। ਨਾਲ ਲੱਗਦੀ ਜ਼ਮੀਨ ਨਹੀਂ ਸੀ ਵੇਚੀ ਉਹਨੇ ਸਾਨੂੰ, ਹੁਣ ਸਾਡੇ ਇੱਥੇ ਬੈਠੇ ਚਾਚੇ ਦੀ ਕੁੜੀ ਦਾ ਸਾਕ ਹੋ ਜੇ, ਜੱਟ ਦਾ ਤਾਂ ਮਰਨ ਹੋ ਗਿਆ ਕਿ ਨਹੀਂ। ਚਲੋ ਜੀ, ਕਰਤਾ ਜੀ ਜਵਾਕ ਨੂੰ ਮਾਫ, ਫਿਰ ਵੀ ਛੋਟਾ ਸਾਡੇ ਤੋਂ। ਉਹ ਅਸਲਮ, ਲਿਆ ਵੀ ਗਰਮ ਗਰਮ ਜਲੇਬ, ਖਵਾ ਵੀ ਪ੍ਰਾਹੁਣਿਆਂ ਨੂੰ, ਕਰਾ ਵੀ ਇਹਨਾਂ ਦਾ ਮੂੰਹ ਮਿੱਠਾ। ਚਾਚੇ ਕੋਲ ਜਾ ਕੇ ਪੈ ਜਾ।
दिल टूट गया तेरा? दिल च तां तू बढ़ गई, तेनू सांभ के रखने लई इनू तां साबता रखना ही पऊगा। किन्ना खरा बंदा है तू, तू भी तां सुल्फे दी लाट अर्गी है। आई नहीं कहंदे हुंदे जे कुड़ी दी सिफत करनी आ तां कहंदे हुंदे आ तू बाली सोहणी आ। मैनूं तां जिवें उड़दी उवें सट देना, पर तू हैगी ओ बाली बंब है। ये बंबा बरूदा ने तां मेरी किस्मत रोलती, सारे मैनूं कहंदे मैं माड़ी किस्मत आ लिया ना पागल जिहड़ी अपने होण वाले घर वाले नूं खा गई। लै तेरा घर वाला तां जंग च शहीद होया, लोग तां एवें बोली जांदे ने। जदों मैं तैनूं चाक के मोढ़ियां ते दित्ता ना पिंड दा गेड़ा, लोकां ने कहणा कुड़ी किन्ने भागां वाली आ, धरती ते पैर नहीं लाउंदी। चंगा तां तूं बाला है पर करदिआं ने तोरना नहीं तेरे नाल, ते वी नहीं कह सकदी कि कट के लै जा। ना ना कढ़न कढ़ाउण वाला काम नहीं करना, पहला फसा देना ही मैनूं कमों ने। ब्याह करा ला जे कराउणा। ब्याह ला तां रौला पै गया अपना, मूंह आउंदा मेरा। तेनू आंदा? हाँ हाँ, बेबे देखती है तेनू। जो तू घस के वह बेबे अर्की होगी ना, मैं तेनू उदो वे नहीं मुँह करया करूंगा। तेनू कली नू छड़ के कदे नहीं जांदा, तेरे नाल बैठ के सेवियां वटिया करूं। ते मैं कहूंगी शर्म कर बुढ़िया, हुण आपां बुढ़े हो गए। तकड़ी होके कहना अपने बापू नू मैं विआह करवाउणा मगर सिंह संधू नाल, मैं मरदा मर जाऊं पर बचना तो नहीं मुकरदा। बापू ने मनना नहीं, वो कहंदे मुंडा नहीं ठीक, बहुत पैड़ा बोलदा सी तेरे बारे। बोली जावे, मेरे बारे तो सारी पैड़ा बोलदे आ। तेरे वर्गा बंदा तब मसा ही मिलता है। ऐदा ना कह, मैं कंध टा के फड़ लेना तेनू। तेनू डर नहीं लगता? लोग तो बंदा मारन लगे नहीं डरते, मैं मोह करन लगे डरी जावा। जी करता तू बाता पाई जावे ते मैं हुंगारा भरी जावा। जी तो मेरा भी यही करता, पर मेरे जीजे ने मेरी भैन नू छड़ देना। जीजे दी भैन? गाल नहीं कटी थी। तेनू कट के नहीं लिजा सकता, गाल कट नहीं सकता, फिर मैं की करा? तेरे मूहरे रोंदा भी नहीं चंगा लगना। उधर लामा हो चलिया होनी, जे मैं शगन ना पाया जीजा गुस्सा करूगा। चलता मैं, सत श्री अकाल। चिट्ठी लिखेगा मैनू जाके? मैनू तो इल ते कुकड़ नहीं लिखना आता। प्यार सब कुछ सिखा देता है, मैं उड़ीक करूंगी चिट्ठी दी। स्वाद लेंदी है दुनिया बापू हसद रुआ के। रो के तुरन वाला तो अपने आप नाल पाप कमाता है। अपने आप का तो पता नहीं बापू, पर तेरे पुत ने किसी ना दखा नहीं कमाया। देख पुत, चज की जिंदगी जीण का एक ही ढंग है। हाँ पता मैनू बापू, बिना कसूर तो माफी मंगी जाओ ते अपने बदले लिए किसे नू भी छटका दो। मजनू बने पे यार, उठ खड़ा हो,
ओ यार क्यों हसन खेडन वाले गिरधारी नू मार के पापा दा भागी बने यार तू तू तो भंग पी के जिवें बड़े पुन कमाना होना वा पहला तेरे वर्गा कोई काम नहीं सी हुंदा रुड़े ते हुण सारा दिन तेरे नक तो मक्खी नहीं उड़दी ओ मैं तो ना बई भंग दा वैल मैं चोर चोर च ला बैठा यार उवें मैं इश्क कमा बैठा ओ इश्क बंदे नू बर्बाद कर दिंदा है अच्छा ही और भंग तो जिवें बंदे नू बड़ी अमर कर दिंदी है सारा दिन जा हसदा रहना जा रोंदा रहना रुड़िया जे नहीं चोरा करदा भाई दा लज तो भंग छड्डी है नहीं बचन दे भी मेरे भतीज नू पंगी प्यो नहीं देंगा दिता पर फिर मेनू भी मेरा पहला ला भाई चाहिदा सरगेटर वाला दिता एक काम कर मेनू ऐ दस अपने आंढ गुआंढ च कोई पढ़िया लिखा है हैगा कौन सुरमा पाले अखां च चलो यार दसो की लिखना है तू लिख सत्कार जोग सरजीत कौर जी पैरी पहना आलो ओ मशूक दे पैरी नहीं पईदा होर मशूक दे किथे पईदा भुग ओ यार तू जप्पी जुप्पी लिख दे यार वही पौन तक ठीक लगनी है लिखन जे भी गंदी लगनी है ओशा ही फिर तू लिख सत्कार जोग सरजीत कौर जी हाँ सत श्री अकाल मैनू जद भी तेरा चेता आउंदा मैं तेरे अर्गी एक गदर जी किकर नू कुट के जफ्फी पा लैना ते उहदे चो मैनू चंदन दी वासना आउण लग जांदी है ते एक गल तां मैं बीबी दी सहुं खा के कह सकदा तैनू मेरा चेता तां नहीं भुल्लिया होणा मैं तेरियां वंगां दे रंगां वांगू धरती सत रंगी करनी चाहुंदा सी पर कर नहीं सकिया क्योंकि अक्सर ही जट दी फसल दे उत्ते गड़े मार हो जांदी है ते आ जट दे खोपड़ च कलाला खाना ही नहीं पाया रब ने ताही उदन जटां वाली करके तेरे भूंडाशक दे तरन पाती सी ये ना समझी भी ये कुछ मैं किसे खुंदक च कीता ना बस पता लग गया सी भी जड़ा हिम्मत नहीं रख सकता वो तैनू की रखूगा रब ने हुण तक जिन्नियां चंगियां चीजां बनाईयां ने तू उहनां चों इक है तू नापे दी बंद बोतल नहीं तू तो खुले आसमान चुड़ती वह पतंग है जिदी डोर गिरदारी फड़ नहीं सकिया ते जदों मेरे चुल्हे च अग नहीं सी बलदी तू मेरे अंदर तंदूर भखण लाता सी मैं तो उस दिन इश्क दा नरम फुलका अपने अखी फुलता देखिया ते जदों तेरिया दीवे अंगू जगदिया अखां वेखियां तो पहली वारी दुनिया मैनू सोहनी सोहनी लगी सी जे उस दिन अपना शगन अधूरा ना रहिंदा ते जे अपने बचाले वो कंध ना होंदी ते जे सड़ी अज ही ना होंदी तो हुण तक कदों दा आपां चुबारा छत के बारह डेटी खेडदे होना सी चलो जो रब नूं मंजूर अच्छा अगे समाचार ये है भी मेरे होया है भतीज ते असी भतीजे दे जन्म दी खुशी च जशन मना रहे हां ते जे इस जशन दे विच तेरी झांझर छणकूगी ना तो जट नूं बारह दिवालियां जिन्ना चा चढ़ जाणा चल बस इन्ना ही बहुत आ यार इहदे थले की लिखां ओ लिख दे भी मेंढ नूं तड़प रिहा तेरा यार उन्हें नहीं ओ गंदा लगूगा तू लिख तेरा अपना मगर सिंह संधु नहीं नहीं तू लिख लिखता गिरधारी लाल चावा होए गिरधारी लाल इश्क च नींदर उड़ जांदी ते सुपने आउण अवले हां चंगियां पलियां अकलां वाले ओ हो जांदे ने चले ले जो उधर लड्डू पकौड़े देखिए लून मिर्च ओए आ पंगले पकौड़े कड़ा के की नंदरा मजाक कड़ा यार
ਹੁਣ ਮੈਂ ਰੂੜਾ ਭੰਗੀ ਥੋੜੀ ਆ ਲਿਆ ਰੂੜਾ ਝੋਲਾ ਦੇ ਫਲ ਭਈਆ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਗਿਰਧਾਰੀ ਕਿੱਥੇ ਆ ਕੁੜੇ ਸਾਨੂੰ ਤਾਂ ਮਿਲ ਜਾ ਕਿੱਥੇ ਸੁੱਤਾ ਤਾਂ ਨਹੀਂ ਪਿਆ ਭੂਆ ਚਾਚੇ ਦੇ ਉੱਤੇ ਸੁੱਤਾ ਪਿਆ ਵੇ ਗਿਰਧਾਰੀ ਹਰ ਤੱਕ ਸੁੱਤਾ ਹੀ ਪਿਆ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਬੁੱਢ ਪਲੇਟ ਨੂੰ ਸਤਿ ਸ਼੍ਰੀ ਅਕਾਲ ਭੈਣੇ ਸਤਿ ਸ਼੍ਰੀ ਅਕਾਲ ਤੁਸੀਂ ਆ ਵੀ ਗਏ ਜੀਜਾ ਤੇ ਉਹ ਜੀਜੇ ਤੇਰੇ ਦੀ ਬਥੇਰੀ ਲਾਪਾ ਕੀਤੀ ਮੈਂ ਕਿ ਮੈਂ ਜਾਣੀ ਆ ਤੂੰ ਰਹਿ ਕੱਲਾ ਹੁਣ ਦੇਖੀ ਕਿਵੇਂ ਮਗਰ ਮਗਰ ਆਊ ਨਾਲੇ ਚਾਚੇ ਵਾਲੀ ਜ਼ਮੀਨ ਦਾ ਵੀ ਮਸਲਾ ਹੱਲ ਹੋ ਗਿਆ ਇਸ ਲਈ ਸ਼ਾਮੂ ਨੂੰ ਵੀ ਨਾਲ ਲੈ ਕੇ ਆਊ ਸੱਚੀ ਨਾ ਤੇਰੇ ਚ ਇੰਨੀ ਹਿੰਮਤ ਕਿਵੇਂ ਪੈ ਗਈ ਸ਼ਾਮੂ ਨੂੰ ਸੱਦਣ ਦੀ ਲੈ ਮੈਂ ਕਿਹੜਾ ਕੱਲੀ ਸ਼ਾਮੂ ਸੱਦੀ ਆ ਮੈਂ ਸਾਰੀਆਂ ਸੱਦੀਆਂ ਨੇ ਜਾ ਵੇ ਚੱਲ ਚੱਲ ਹਲੇ ਕਾਹਨੂੰ ਉੱਠਣਾ ਸੀ ਆ ਦੇਖ ਲੈ ਪੁੱਤ ਤੇਰੇ ਚਾਚਾ ਹੁਣ ਸੁੱਤਾ ਪਿਆ ਉੱਠਿਆ ਉਹ ਭਤੀਜ ਕਿਸੇ ਦੀਆਂ ਗੱਲਾਂ ਚ ਨਹੀਂ ਆਉਣਾ ਹੈਗਾ ਚਾਚਾ ਤੇਰਾ ਆਇਆ ਹੁਣੇ ਟੂ ਚ ਕੱਢ ਕੇ ਚਾਚਾ ਨੀ ਤਾਇਆ ਉਹ ਵੀ ਛੜਾ सवा सवा लाख हीरे हाथों महंगिया हा सवा सवा लाख हीरे हाथों महंगिया नी एक तेरी अख हानने अख भर के जदों का तैनू तक आ रहा ना पल्ले कख हानने अख भर के जदों का तैनू तक आ रहा ना पल्ले कख हानने हाय सवा सवा लाख हीरे हाथों महंगिया उड्डी मेरी होश नी हाल चाल मुक्की हो गया खमोश नी पट होनी है तू मुंडा पट सुटिया खाई बैठा किड्डी दिल ते खरोज नी कम करती ना गबरू शकीन ते कम करती ना गबरू शकीन ते हो डोले बनी रख हानने जदों का तैनू तक आ रहा ना पल्ले कख हानने ਸ਼ਰੀਰ ਨੇ ਇੱਕ ਵਾਲਾਂ ਵਿੱਚ ਕੱਢੇ ਟੇਡੇ ਚੀਰ ਨੇ ਹੋ ਮਾਰ ਸੁੱਟਿਆ ਨੀ ਜਾਟ ਮੈਂ ਸ਼ਰੀਰ ਨੇ ਇੱਕ ਵਾਲਾਂ ਵਿੱਚ ਕੱਢੇ ਟੇਡੇ ਚੀਰ ਨੇ ਮੈਨੂੰ ਭੁੱਖ ਤੇ ਪਿਆਸ ਵੀ ਨੀ ਲੱਗਦੀ ਚੋਰੀ ਚੋਰੀ ਕੀ ਖਵਾਤੀ ਮੈਨੂੰ ਹੀਰ ਨੇ ਦਿੰਦੇ ਆ ਗਵਾਹੀ ਹੁਣ ਪਿਆਰ ਦੀ ਹੋ ਸਾਡੇ ਦਿੰਦੇ ਆ ਗਵਾਹੀ ਹੁਣ ਪਿਆਰ ਦੀ ਨੀ ਬੇਲਿਆਂ ਦੇ ਪੱਤ ਹਾਨਣੇ ਭਰ ਕੇ ਜਦੋਂ ਦਾ ਤੈਨੂੰ ਤੱਕ ਆ ਰਿਹਾ ਨਾ ਪੱਲੇ ਕੱਖ ਹਾਨਣੇ ਹੋਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕ ਆ ਰਿਹਾ ਨਾ ਪੱਲੇ ਕੱਖ ਹਾਨਣੇ ਹੋਏ ਸਵਾ ਸਵਾ ਲੱਖ ਹੀਰਿਆਂ ਤੋਂ ਮਹਿੰਗੀਆਂ ਸਿਖਰ ਦੁਪਹਿਰ ਨੂੰ ਪਾਣੀ ਦਾ ਕਿ ਨੀਲ ਰੰਗੀ ਨਹਿਰ ਨੂੰ ਚੱਕੀ ਜਾਂਦੇ ਆ ਨੀ ਸਿਖਰ ਦੁਪਹਿਰ ਨੂੰ ਘੱਟ ਪਾਣੀ ਦਾ ਕਿ ਨੀਲ ਰੰਗੀ ਨਹਿਰ ਨੂੰ ਤੁਰੇ ਹਜ਼ਾਰ ਬਾਰੀਆਂ ਚੋਂ ਸਾਨੂੰ ਤੱਕਦੀ ਆਉਂਦੇ ਜਾਂਦੇ ਰਹਿਣਾ ਬਿੱਲੋ ਫਿਰ ਸ਼ਹਿਰ ਨੂੰ ਸਾਡੇ ਨਿੱਤ ਦੇ ਆ ਗੇੜੇ ਅੱਤ ਹੋ ਗਿਆ ਹੋ ਸਾਡੇ ਨਿੱਤ ਦੇ ਆ ਗੇੜੇ ਅੱਤ ਹੋ ਗਿਆ ਨੀ ਤੇਰੇ ਆਨੂੰ ਸ਼ੱਕ ਹਾਨਣੇ ਭਰ ਕੇ ਜਦੋਂ ਦਾ ਤੈਨੂੰ ਤੱਕ ਆ ਰਿਹਾ ਨਾ ਪੱਲੇ ਕੱਖ ਹਾਨਣੇ ਹੋਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕ ਆ ਰਿਹਾ ਨਾ ਪੱਲੇ ਕੱਖ ਹਾਨਣੇ ਹੋਏ ਸਵਾ ਸਵਾ ਲੱਖ ਹੀਰਿਆਂ ਤੋਂ ਮਹਿੰਗੀਆਂ ਬਈ ਕਿਸੇ ਸਿਆਣੇ ਨੇ ਕਿਹਾ ਵੀ ਜੇ ਘੱਗਰੀ ਪੱਤਿਆਂ ਦੀ ਹੋਵੇ ਨਾ ਤਾਂ ਬੱਕਰੀ ਦਾ ਸਿਹਲ ਬੁਣਾ ਨਹੀਂ ਪਾਈਦਾ ਉਹੀ ਗਲਤੀ ਮੈਂ ਕਰ ਲਈ ਆ ਮੇਰਾ ਬਾਪੂ ਸਿੰਘ ਜੀ ਮੈਨੂੰ ਕਹਿੰਦਾ ਉਹ ਸਾਰੀ ਦਿਹਾੜੀ ਲੋਕਾਂ ਦੇ ਕੰਮ ਕਰਾਉਂਦਾ ਫਿਰਦਾ
आप दे बारे सोच ओए ब्याह करा ले ब्याह बिना बंदे दी जून नहीं हैगी इन्नी जमीन आउंदी है तैनू किने कुड़ी देने नू ना करनी आ मैनू भी लग्या भी गल तां ठीक है ओए मैं तां अपनी घरवाली नू हत्थां ते चक के फिरूं चार नौकर रख दूं सेवा करन लई पर इह तां मैं भुल ही गया भी मेरे कोले जमीन है प्यार करन वाला दिल भी है साला दुनिया ना चलन वाला दिमाग नहीं ना हैगा भाई मैं हैगा रांझे दी नसल चो मज्जा तां चार सकदा बंदे नहीं पर फिर भी इन्हां कुड़ियां ने मेरे एक सदे दे उत्ते इत्थे आके मेरा माण वधाया मेरी बेबे दे बेड़े दे विच पैर पाया बेड़ा थन हो गया मैं किते ना किते थोड़ा गुनाहगार हाँ चाहते ना चाहते मैं किते ना किते तां थोनू तकलीफ च पाया ही आ उहदे लई मैं माफी मंगदा चलो छड्डो एक गल तां पक्की है बई इस धरती ते कोई भी कुड़ी थोड़े तां पैर अर्गी भी है नी ओए ताही तां मैं थोनू प्यार करदा ओह भी सच्चा हुण इह ना कह दिओ भी ऐ किवें ओ जदों मैं अपने तिने भाइयां नू प्यार कर सकदा भाबियां नू प्यार कर सकदा अपने बेबे बापू नू प्यार कर सकदा भतीजे भतीजियां नू कर सकदा होर अलम गलम नू कर सकदा फिर इन्हां कुड़ियां नू क्यों नी ओए किसे नू भी पिंजरे च कैद नहीं हो कीता किसे नू भी कुट्टिया ते मारिया ते नहीं हो जेड़ी गल कीती आ मैं सिद्धी दिलों कीती ओए ऐवें उलझा के गली चारिया ते नहीं हो इश्के दी खंड खादी इश्क ही वंडे आए भावें लै लवो सबूत कोई साह ते नहीं पीता ओए फेर की होया जे मैथों बार बार होया है प्यार ही ते कीता है गुनाह ते नहीं कीता प्यार ही ते कीता है पर सौ वड्डे महाराज दी इन्हां कुड़ियां दे लई मेरे मन च कोई मैल नहीं हैगी ओए मुहब्बत करन वाला तां सारा ही मुहब्बत दा बणिया हुंदा ओ मुहब्बत दी नजर नाल ही मुहब्बत नूं देखदा है बाकी मैं तां तुहाडे नाल नाल चलण वाला गिरधारी लाला जी जदों आवाज मारोंगे हाजिर हो जूंगा तुहाडा इत्थे आउण ते सारिआं दा बहुत बहुत धन्नवाद हसदे वसदे रहो नाले हां कदे कदे मेरे वांगू अपने आप लिए छड़ के दूजियां लिए भी जो लिया करो स्वाद आऊगा गरदारी बीबी बीबी किवें लगियां मेरियां गल्लां गुड़ नालों भी मिठियां पुत देखिया मैं दिमाग जिहा वरत के जमीन जायदाद भी दसती नाले मैं भी दसता भी मैं अपनी बहू नू रखूंगा किवें मैं क्या की पता किसे दा विचार ही बदल जे चल चंगा कीता पुत वैसे बीबी जे मेरे लिए को बनी होगी मैनू तां मिले जाऊगी ना क्यों सौं जा मेरा पुत ठीक है बीबी ओ लिखी है मेरी किस्मत च कोई कि नहीं ले बीबी कोई काली थोड़ी आ सोच के दस दी मैं पहना चंगा ओ भाई ओ बड़े भाई ओ गरदारी ओए उठ बड़े भाई होर सपने ना ला उठ खड़ोता की हो गया होया ओ जड़े तू सुपने ले सी ना चिट्ठी वालियां दे सारे सच हो गए ओए सेदियां सेदे सा काए पया ओ मैं ते कहना फड़ूक दे ओए कम हाय ओए बेड़ा तन तन नी छन छन होया करू ओ मैं ता नी बानी ना सारियां दे पैरियां तलाय करू कदे इदे कदे ओदे कदे इदे ओ तेरे भी लाते उठ कड़ भाई बन कौन तो ले ओ आ गया ओ गिरधारी तेरे इश्क दे पंछी ता खंभ ला के अपने बेड़े उतरे फिरदे आ ए फैसला हुण तू करना पुत भी तू अपनी जिंदगी दी उड़ान किदे नाल भरनी है ले ओ फैसला ता होया विया ओ साडे वाली शामो चत्ते पैर खंभ खलार के इहदे ख्यालां दे विच गुटरहूं गुटरहूं करदी फिरदी है जीजे नूं मना करदा किते हैं
ਪਾ ਜੱਫੀ ਸੇਰਾ ਪਾਲਾ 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 ਜੱਫਾ ਕਹਿੰਦੇ ਰੱਬ ਜਦੋਂ ਵੀ ਦਿੰਦਾ ਨਾ ਛੱਪੜ ਪਾਰ ਕੇ ਦਿੰਦਾ ਆ ਸਾਡੇ ਵਾਲੇ ਗਰਧਾਰੀ ਵਾਸਤੇ ਲੱਗਦਾ ਰੱਬ ਨੇ ਸਮਾਨ ਚ ਮੋਰਾ ਕਰਤਾ ਵਿੱਚ ਕਵਿਤਰਾ ਖੁੱਲੇ ਗੱਪੇ ਹੈ ਵਾ ਉਹ ਖਜ਼ਾਨਾ ਤਾਂ ਇਹਦਾ ਮੇਰੇ ਕੋਲ ਹੀ ਆ ਵੀ ਗਰਧਾਰੀ ਇਸ਼ਕ ਵਿਆਹ ਤੇ ਭਗਤੀ ਕਦੇ ਕਿਸੇ ਦੇ ਕਹਿਤੇ ਨਹੀਂ ਕਰਨੀ ਚਾਹੀਦੀ ਨਾ ਹੀ ਕਾਲ ਕਰਨੀ ਚਾਹੀਦੀ ਹੈ ਦੇਖ ਸ਼ੇਰਾ ਤੂੰ ਅੱਜ ਤੱਕ ਆਪਣੇ ਦਿਲ ਦੀ ਮੰਨੀ ਹੈ ਅੱਜ ਵੀ ਦਿਲ ਦੀ ਹੋ ਮੰਨੀ ਜਾ ਬਹਾਨੇ ਨਾਲ ਪਿੰਡ ਦਾ ਗੇੜਾ ਕੱਢਿਆ ਸੋਚ ਲੈ ਆ ਕੇ ਦੱਸ ਦੀ ਹੈ ਜਾ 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 ਮੇਰਾ ਸ਼ੇਰ ਗਿਰਦਾਰੀ ਦਾ ਬਸਾ ਮਾੜਾ ਜਿਹਾ ਮੋੜ ਤੱਕ ਚੱਲਿਆ ਮੁੜ ਆਊਗਾ ਆਪੇ ਆ ਕੇ ਸਾਰਾ ਕੁਝ ਦੱਸ ਦੂਗਾ ਉਦੋਂ ਤੱਕ ਤੁਸੀਂ ਆਹ ਦੁੱਧ ਤੇ ਮਿੱਠਾ ਛਕੋ ਦੇਖਦੇ ਹਾਂ ਭਾਈ ਇਸ ਘਰ 'ਚ ਕਿਹੜੀ ਭਾਗਾਂ ਵਾਲੀ ਆਉਂਦੀ ਹੈ ਜਿਸ ਮਿੱਟੀ ਤੇ ਘਾਹ ਨਾ ਉੱਗਿਆ ਉੱਥੇ ਵੱਖਰੇ ਫੁੱਲ ਉੱਗੇ ਨੇ ਜਿਹਨੂੰ ਸੱਦਾ ਕਦੇ ਨਾ ਮਿਲਿਆ ਉਹਦੇ ਘਰ ਮਹਿਮਾਨ ਪੁੱਜੇ ਨੇ ਮਾਸਟਰ ਹੋਣ ਨਾ ਧਰਮ ਨਾਲ ਸਾਰੀ ਦੁਨੀਆ ਪੜ ਜੇ ਮੇਰਾ ਤਾਂ ਜੀ ਕਰਦਾ ਮੈਂ ਆਪ ਸਕੂਲ ਚ ਭਰਤੀ ਹੋ ਜਾ ਵੈਰੀ ਫਨੀ ਮੈਂ ਕਿਸੇ ਹੋਰ ਨੂੰ ਪੁੱਛ ਲਾਂਗੀ ਤੁਸੀਂ ਰਹੋ ਆਪਣੇ ਰੰਗ ਚ ਰਾਜ਼ੀ ਤੁਹਾਡਾ ਵਿਆਹ ਹੋ ਗਿਆ ਜੀ ਜੇ ਨਹੀਂ ਹੋਇਆ ਤਾਂ ਮੈਨੂੰ ਦੱਸ ਦੋ ਤੁਹਾਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਜਿਹੜਾ ਮੇਰੇ ਨਾਲ ਨਾਲ ਚੱਲੇ ਬੋਲੀਆਂ ਵਾਲੇ ਗਰਧਾਰੀ ਲਾਲ ਵਰਗਾ ਛੇ ਪਹਿਲਾਂ ਸੱਤ ਵੀ ਤੁਹਾਡੀ ਉਹ ਪਾਇਲ ਉੱਤੇ ਬੀਬੀ ਕੀ ਬਣੂਗਾ ਤੇਰੇ ਪੁੱਤ ਦਾ ਸ਼ਾਮਾ ਹੋਏ ਗਰਧਾਰੀ ਲਾਲ ਸਵਾਲ ਤਾਂ ਚਾਹੇ ਗਰਧਾਰੀ ਨੇ ਮੈਨੂੰ ਕੀਤਾ ਬਈ ਬੀਬੀ ਕਿਹਨੂੰ ਹਾਂ ਕਰੀਏ ਪਰ ਇਹਦਾ ਜਵਾਬ ਤਾਂ ਹੁਣ ਦਾਤਾ ਹੀ ਦਊਗਾ ਤੁਹਾਨੂੰ ਤਾਂ ਹੁਣ ਪਤਾ ਹੀ ਹੈ ਵੀ ਗਰਧਾਰੀ ਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ ਨੇ ਜਿਹੜਾ ਆਪ ਚੰਗਾ ਹੋਵੇ ਸਿੱਧਾ ਹੋਵੇ ਸਾਫ਼ ਸਪਸ਼ਟ ਹੋਵੇ ਉਹਨੂੰ ਕੋਈ ਵੀ ਗਲਤ ਤੇ ਬੁਰਾ ਨਹੀਂ ਲੱਗਦਾ ਪਰ ਹੁਣ ਗਰਧਾਰੀ ਪਟਿਆਲੇ ਵਾਲਾ ਰਾਜਾ ਥੋੜੀ ਹੈ ਵੀ ਸਾਰੀਆਂ ਨੂੰ ਹੀ ਵਿਆਹ ਲਿਆਊਗਾ ਵਿਆਹ ਤਾਂ ਕਿਸੇ ਇੱਕ ਨਾਲ ਹੀ ਹੋਊਗਾ ਨਾ ਮੈਨੂੰ ਪੂਰਾ ਯਕੀਨ ਹੈ ਕਿ ਦਾਤਾ ਸਾਡੇ ਗਰਧਾਰੀ ਨੂੰ ਕਿਸੇ ਇੱਕ ਦੇ ਨਾਲ ਨਾਲ ਚੱਲਣ ਵਾਲਾ ਜ਼ਰੂਰ ਬਣਾਊਗਾ ਓਏ ਰੰਗ ਬਿਰੰਗੇ ਫੁੱਲਾਂ ਦੀ ਸਾਨੂੰ ਤੇ ਖੁਸ਼ਬੂ ਪਸੰਦ ਹੈ ਜਿਹੜੇ ਸਾਨੂੰ ਅੰਦਰੋਂ ਪੜ ਗਏ ਆਖਣ ਤੇਰੀ ਰੂਹ ਪਸੰਦ ਹੈ ਜਿੱਥੇ ਪਾਣੀ ਭਰਦੀਆਂ ਕੁੜੀਆਂ ਮੌਲਾ ਤੇਰੇ ਖੂਹ ਪਸੰਦ ਹੈ ਓਏ ਕਿਸੇ ਕੁੜੀ ਦਾ ਦਿਲ ਨਾ ਤੋੜਾਂ ਸਭ ਨੂੰ ਆਖਾਂ ਤੂੰ ਪਸੰਦ ਹੈ ਸਭ ਨੂੰ ਆਖਾਂ ਤੂੰ ਪਸੰਦ ਹੇ ਭਾਈ ਜੋਰੇ ਦਾ ਘਰ ਕਿੱਥੇ ਆ ਕੁੜੀਆਂ ਤਾਂ ਬਹੁਤ ਮਿਲੀਆਂ ਤੇਰੇ ਤਾਂ ਕੋਈ ਪੈਰ ਅਰਗੀ ਵੀ ਹੈ ਬੱਲੇ ਨੀ ਗਿਰਧਾਰੀ ਲਾਲ ਸ਼ਾਵਾਨੀ ਗਿਰਧਾਰੀ ਲਾਲ ਉਹ ਤਾਰਾ ਤਾਰਾ ਕਰਕੇ ਲੰਘੇ ਰਾਤ ਸਾਰੀ ਮੱਠਾ ਮੱਠਾ ਸ਼ੋਰ ਦੇਵੇ ਬੇਕਰਾਰੀ ਉਹ ਤਾਰਾ ਤਾਰਾ ਕਰਕੇ ਲੰਘੇ ਰਾਤ ਸਾਰੀ ਮੱਠਾ ਮੱਠਾ ਸ਼ੋਰ ਦੇਵੇ ਬੇਕਰਾਰੀ ਸੋਹਣੇ ਰੰਗਿਆਂ ਸੀਮਾਹੀ ਕੋਲੋਂ ਮੰਗੀਆਂ ਜੀ ਛਣ ਛਣ ਕਰਕੇ ਰਾਤਾਂ ਨੂੰ ਜਗਾਉਂਦੀਆਂ ਪਈਆਂ ਸੋਹਣੇ ਰੰਗਿਆਂ ਸੀਮਾਹੀ ਕੋਲੋਂ ਮੰਗੀਆਂ ਜੀ ਛਣ ਛਣ ਕਰਕੇ ਰਾਤਾਂ ਨੂੰ ਜਗਾਉਂਦੀਆਂ ਪਈਆਂ ਗੋਰੀਆਂ ਝਾਂਜਰਾਂ ਪਲਾਉਂਦੀਆਂ ਪਈਆਂ ਗੋਰੀਆਂ ਝਾਂਜਰਾਂ ਪਲਾਉਂਦੀਆਂ ਪਈਆਂ ਗੋਰੀਆਂ ਝਾਂਜਰਾਂ ਪਲਾਉਂਦੀਆਂ ਪਈਆਂ ਚਾਂਜਰਾ ਬਲਾਉਂਦੀਆਂ ਪਈਆਂ ਉਹ ਤਾਰਾ ਤਾਰਾ ਕਰਕੇ ਲੰਘੇ ਰਾਤ ਸਾਰੀ ਮੱਠਾ ਮੱਠਾ ਸ਼ੋਰ ਦੇਵੇ ਬੇਕਰਾਰੀ
ਮੈਥੋਂ ਜਾਵੇ ਬੜਾ ਹੀ ਤੜਪਾਵੇ ਡਰਾ ਮੈਂ ਤਾਂ ਕੱਲੀ ਨਾ ਰਹਿ ਜਾਵਾਂ ਤੇਰੇ ਬਿਨਾਂ ਜ਼ਰੂਰੀ ਵੇ ਕਰ ਮੁਲਾਕਾਤਾਂ ਦੋ ਕਰਨੀਆਂ ਬਾਤਾਂ ਵੇ ਮਾਹੀ ਛੱਡ ਆ ਜਾਵੇ ਝੂਠੇ ਤੁਲਾਰੇ ਨਾਲਾਂ ਮੈਂ ਬਣੀਆਂ ਸਰਾ ਬਿਨਾਂ ਮੰਨੀਆਂ ਮਾਹੀ ਦੇ ਕੰਨੀ ਜਾ ਕੇ ਇਹ ਸ਼ੋਰ ਮਚਾਉਂਦੀਆਂ ਪਈਆਂ ਮੈਂ ਬਣੀਆਂ ਸਰਾ ਬਿਨਾਂ ਮੰਨੀਆਂ ਮਾਹੀ ਦੇ ਕੰਨੀ ਜਾ ਕੇ ਇਹ ਸ਼ੋਰ ਮਚਾਉਂਦੀਆਂ ਪਈਆਂ ਗੋਰੀ ਦੀਆਂ ਝਾਂਜਰਾਂ ਬਲਾਉਂਦੀਆਂ ਪਈਆਂ ਗੋਰੀ ਦੀਆਂ ਝਾਂਜਰਾਂ ਬਲਾਉਂਦੀਆਂ ਪਈਆਂ ਗੋਰੀ ਦੀਆਂ ਝਾਂਜਰਾਂ